निस बासुर एक बिना मन नैक नया न पूरन प्रेम प्रतीत सजै व्रत गोर मड़ी मट भूल न माने तीर्थ दान दया तप संजम एक बिना नह एक पिछाने पूरन जोत जगह घट मह तब खालस ताहे न खालस जाने सुर नर मुन जन अमृत खोज दे सो अमृत गुर ते पाया पाया अमृत गुर कृपा कीनी सच्चा मन वसाया जी जंत सब तुद उपाय एक वेख परसन आया लब लोभ अहंकार चूका सतगुरु भला पाया कह नानक जिसनु आप तुठा तिन अमृत गुरते पाया साहिब सतगुरु श्री गुरु ग्रंथ साहिब महाराज जी दे पावन गोदा आनंद मान रहे वडभागी जनो सतगुरु जी ने अपार बख्शिश कीती है आप जी हफ्तावारी दीवान विच हाजरियां भर रहे हो बड़े प्रेम सहित आप जी ने सत्कार योग भाई साहब भाई बलदेव सिंह जी दे पास समाज साहब की वार दे कीर्तन सरवण कीते हन। अज दी विचार दा विशा है खालसा। वैसे आम तौर ते मनुख बोलियां तो लड़दे ने आदकाल तो संस्कृत जड़ी है ओ मनुखी बोली जड़ी हिंदुस्तान दे विच सिरमौर मन्नी जांदी सी क्योंकि जड़े वेद सन सिमृतियां सन ए संस्कृत विच रचे गए आम बंदे नू संस्कृत आउंदी नहीं सी उच्ची जाति वाला ब्राह्मण ही संस्कृत पढ़दा सी ते पढ़ाउंदा सी ते ओदे पढ़ाउण दा जड़ा सी ओ सिर्फ ब्राह्मण नू विद्या दे सकदा सी किसी दूसरी जात नू बहुत थोड़ी जी विद्या जिहड़ी सी उह खत्रियां नूं दित्ती जांदी सी तां कि उह राज प्रबंध सांभ सकण और इह कानून सी हिंदुस्तान दे विच भई कोई शूदर कोई वैश संस्कृत बोली नहीं पढ़ सकदा ना सुन सकदा। जदों सी गुरु नानक सच्चे पातशाह जी दी गल करदे आं कि सतगुरु सब ते वड्डा सतगुरु नानक जिन कल राखी मेरी उन्हां सतगुरां ने मनुख नूं इह विद्या दी जिहड़ी मनोपली सी इहदे विचों बाहर कढ़िया। गुरु ग्रंथ साहिब विच गुरु प्यारे साध संगत संसार दीआं 17 बोलियां ने उचारण करियो सतनाम किसी दूसरे धार्मिक ग्रंथ विच नहीं ने। जे कुरान है ते अरबी विच है जे वेद हन तां संस्कृत विच हन जे बाइबल है तां हिब्रू विच है जे बुद्ध धर्म दे त्रैपिटिक उन्हां दे ग्रंथ ने ते ओ पाली बोली विच ने। जदों गुरु ग्रंथ साहिब दी बोली दी गल करिए तां एक बोली साडी समझ विच नहीं आउंदी कि इह लगदा कि हिंदी है आपस को जो भला कहावै तिसे भलाई इह शब्द सानूं हिंदी दे लगदे पर हिंदी दे नहीं ने। इहनूं असीं आम बोली विच संदूकड़ी बोली कहिंदे आ साध बोली। गुरु ग्रंथ साहिब दी बोली साध बोली है जिथे भी साध जन गुरमुख जन इकट्ठे होंदे सन वह वाहिगुरु की उस्तत करते सन जस करते सन तो वह बोली जिहड़ी सी पूरे हिंदुस्तान तो लैके अरब देशों तक सेम ही सी इको जिही सी। बिना शक सतगुरु विद्या के महान दाते ने ज्ञानवान ने ज्ञान के दाते ने। सतगुरु जी ने गुरु ग्रंथ साहिब विच वह बोली वरतों की है अज भी हिंदुस्तान का कोई भी कोना पाकिस्तान का कोई भी कोना श्रीलंका का कोई भी कोना इन पढ़ लवे सुन लवे समझ आ जाएगा उचारण करे सतनाम श्री वाहिगुरु। पर दुख की गल है सिखां नूं समझ नहीं आ रहा क्योंकि सिख सुन ही नहीं रहा है। बरनाड शाह जो गुरु ग्रंथ साहिब महाराज की बाणी पढ़ता
ਉਹਨੇ ਸਾਡੇ ਕੋਲ ਖੰਡ ਪਾਠ ਥੋੜੀ ਕਰਾਇਆ ਸੀ, ਮੈਨੂੰ ਖਿਮਾ ਕਰਨਾ ਜਿਹੜੀਆਂ ਸਾਡੀਆਂ ਰਸਮਾਂ ਬਣ ਗਈਆਂ। ਬੜਾ ਸੋਚ ਰਿਹਾ ਵੀ ਆਉਂਦੇ ਸਾਲ ਨੂੰ ਖੰਡ ਪਾਠ ਕਰਾਉਣਾ, ਪਰ ਅਸੀਂ ਬਹਿਣਾ ਕੋਈ ਨੀ ਗੁਰੂ ਦੇ ਕੋਲ। ਜੇ ਸਾਨੂੰ ਕੋਈ ਪੁੱਛੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਹਾਨਤਾ ਕੀ ਆ, ਤਾਂ ਮੇਰਾ ਨੀ ਖਿਆਲ ਅਸੀਂ ਦੋ ਲੈਣਾ ਤੋਂ ਵੱਧ ਦੱਸ ਕੇ ਵੀ ਅਸੀਂ ਮੱਥਾ ਟੇਕ ਦੇ ਪੈਸੇ ਪਾਉਂਦੇ ਹਾਂ, ਧੀਆਂ ਪੁੱਤਰ ਲੈ ਜਾਂਦੇ ਹਾਂ, ਗੁਰੂ ਕੋਲੋਂ ਦਾਤਾਂ ਲੈ ਜਾਂਦੇ ਹਾਂ। ਬਰਨਾਲਡ ਸ਼ਾਹ ਨੇ ਜਦੋਂ ਪੜ੍ਹਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ, ਉਹਨੇ ਟਾਈਮ ਦੇ ਕੇ ਪੜ੍ਹਿਆ, ਅਰਥਾਂ ਦੇ ਨਾਲ ਪੜ੍ਹਿਆ, ਸਮਝ ਕੇ ਪੜ੍ਹਿਆ। ਜਿਹੜੀ ਉਹਨੂੰ ਲਾਈਨ ਸਮਝ ਚ ਨਹੀਂ ਸੀ ਆਉਂਦੀ, ਉਹਨੇ ਵਿਚਾਰੇ ਉਹਦੇ ਅਰਥ ਲੱਭੇ ਤੇ ਪੜ੍ਹਿਆ, ਤੇ ਪੜ੍ਹ ਕੇ ਦੋ ਕੋਟੇਸ਼ਨ ਲਿਖੀਆਂ, ਦੋ ਪਹਿਰੇ ਲਿਖੇ, ਉਹਨੇ ਪੱਤਰਕਾਰਾਂ ਦੇ ਵਿੱਚ ਉਹ ਦੱਸੇ। ਪਹਿਲਾਂ ਉਹ ਕਹਿੰਦਾ ਵੀ ਜੇ ਤੀਸਰੀ ਸੰਸਾਰ ਜੰਗ ਹੋ ਗਈ, ਥਰਡ ਵਰਲਡ ਵਾਰ, ਤੇ ਅਬਲ ਤੇ ਕੋਈ ਬਚਣਾ ਨੀ, ਜੇ ਬਚਿਆ ਤੇ ਉਹਨਾਂ ਦਾ ਧਰਮ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਧਰਮ ਹੋਵੇਗਾ। ਵੀ ਉਹ ਬੰਦੇ ਤਾਂ ਹੀ ਬਚਣਗੇ ਜੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਅਪਣਾਉਣਗੇ। ਸਿੱਖ ਨੀ ਅਪਣਾ ਰਿਹਾ, ਸਿੱਖ ਆਪਣੇ ਬੱਚੇ ਨੂੰ ਸਵੇਰੇ ਉੱਠ ਕੇ ਨਹੀਂ ਕਹਿੰਦਾ ਭਲਿਆ ਜਪਜੀ ਸਾਹਿਬ ਦਾ ਪਾਠ ਕਰ ਲੈ, ਉਹਨੂੰ ਟੀਵੀ ਤੇ ਦੇ ਸਕਦਾ, ਵੀਡੀਓ ਗੇਮ ਤੇ ਦੇ ਸਕਦਾ, ਪਲੇ ਸਟੇਸ਼ਨ ਤੇ ਦੇ ਸਕਦਾ, ਸਭ ਕੁਝ ਦੇ ਸਕਦਾ, ਪਰ ਬੱਚੇ ਨੂੰ ਗੁਰਬਾਣੀ ਦੀ ਪੋਥੀ ਨਹੀਂ ਦਿੰਦਾ, ਕਿਉਂਕਿ ਉਹਨੂੰ ਆਪ ਬਾਣੀ ਦੀ ਮਹਾਨਤਾ ਦਾ ਨਹੀਂ ਪਤਾ ਆ। ਪੀੜ੍ਹੀ ਦਰ ਪੀੜ੍ਹੀ ਐਸਾ ਚੱਲ ਰਿਹਾ ਸਾਡੇ ਵਿੱਚ। ਕਹਿੰਦਾ ਜੇ ਤੀਸਰੀ ਸੰਸਾਰ ਜੰਗ ਤੋਂ ਬਾਅਦ ਕੁਝ ਬੰਦੇ ਬਚੇ ਤੇ ਉਹਨਾਂ ਦਾ ਜਿਹੜਾ ਧਰਮ ਹੋਵੇਗਾ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧਰਮ ਹੋਵੇਗਾ। ਸਾਰੇ ਪਿਆਰ ਨਾਲ ਕਿਹੋ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਇੱਕ ਸਿੱਖ ਨਹੀਂ ਕਹਿ ਰਿਹਾ, ਸਿੱਖ ਕਵੇ ਮੇਰੇ ਵਰਗਾ ਪ੍ਰਚਾਰਕ ਕਵੇ ਗੱਲ ਵੱਖਰੀ, ਤੁਸੀਂ ਕਹੋ ਇਹ ਤੇ ਗੁਰੂ ਗ੍ਰੰਥ ਸਾਹਿਬ ਦੀ ਦਿੱਤੀ ਰੋਟੀ ਖਾਂਦਾ, ਇਹਨੇ ਤਾਂ ਕਹਿਣਾ ਹੀ ਆ, ਪਰ ਉਹ ਨਹੀਂ ਆ ਸਿੱਖ। ਉਹਨੂੰ ਨੀ ਤੁਹਾਡੇ ਗੁਰਦੁਆਰੇ ਨਾਲ ਤੁਹਾਡੇ ਨਾਲ ਕੁਝ ਵੀ ਲੈਣਾ ਦੇਣਾ, ਉਹ ਅੰਦਰ ਦੀ ਗੱਲ ਲਿਖਦਾ, ਸੱਚ ਲਿਖਦਾ। ਉਹਨੂੰ ਫਿਰ ਪੱਤਰਕਾਰਾਂ ਨੇ ਇੱਕ ਸਵਾਲ ਪੁੱਛਿਆ, ਉਹ ਕਹਿੰਦਾ ਵੀ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਏਡੇ ਹੀ ਮਹਾਨ ਆ ਤੇ ਫਿਰ ਤੀਸਰੀ ਜੰਗ ਹੋਵੇਗੀ ਕਿਉਂ? ਵੀ ਇਹ ਵੀ ਗੱਲ ਆ ਨਾ, ਵੀ ਤੀਸਰੀ ਜੰਗ ਕਿਉਂ ਹੋਵੇਗੀ? ਉਹਦਾ ਵੀ ਜਵਾਬ ਸੀ ਉਹਦੇ ਕੋਲ। ਉਹ ਕਹਿੰਦਾ ਇਹਦੇ ਕਸੂਰਵਾਰ ਸਾਰੇ ਸਿੱਖ ਨੇ। ਸਿੱਖ, ਸਿੱਖ ਦਾ ਮਤਲਬ ਸਿੱਖ ਔਰਤ ਨਹੀਂ ਹੈ, ਸਿੱਖ ਮਰਦ ਵੀ ਹੈ, ਸਿੱਖ ਨੌਜਵਾਨ, ਸਿੱਖ ਬੱਚਾ, ਉਹ ਸਾਰੇ ਸਾਡੇ ਸਿੱਖਾਂ ਨੂੰ ਇੱਕ ਤੱਕੜੀ ਚ ਤੋੜ ਕੇ ਕਹਿੰਦਾ ਵੀ ਉਹਦੇ ਲਈ ਜ਼ਿੰਮੇਵਾਰ ਸਿੱਖ ਨੇ। ਉਹ ਬੜੇ ਹੈਰਾਨ ਹੋਏ, ਕਹਿੰਦੇ ਵੀ ਸਿੱਖ ਕਿਉਂ ਜ਼ਿੰਮੇਵਾਰ ਨੇ? ਕਹਿੰਦਾ ਇਹਨਾਂ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਹਵਾ ਨਹੀਂ ਲੱਗਣ ਦਿੱਤੀ ਕਿਤੇ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਰੁਮਾਲਿਆਂ ਤੋਂ ਬਾਹਰ ਹੀ ਨਹੀਂ ਜਾਣ ਦਿੱਤਾ, ਇਹਨਾਂ ਨੇ ਉਸ ਬਾਣੀ ਨੂੰ ਵਿਚਾਰਿਆ ਨਹੀਂ। ਕਹਿੰਦਾ ਜੇ ਵਾਕਿਆ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰਧਾਰਾ ਸੰਸਾਰ 'ਚ ਦੱਸੀ ਹੁੰਦੀ ਤੇ ਤੀਸਰੀ ਜੰਗ ਨਾ ਹੁੰਦੀ। ਦੁੱਖ ਦੀ ਗੱਲ ਹੈ ਜੇ ਵਿਚਾਰਧਾਰਾ ਨਹੀਂ ਆਈ ਤੇ ਗੁਰੂ ਕੀ ਹਜ਼ੂਰੀ ਵਿੱਚ ਹੀ ਸਾਡੀਆਂ ਲੜਾਈਆਂ ਹੁੰਦੀਆਂ ਨੇ, ਕਿਰਪਾਨਾਂ ਚੱਲਦੀਆਂ ਨੇ, ਡਾਂਗਾ ਸੋਟੇ ਚੱਲਦੇ ਨੇ, ਵਿਚਾਰਧਾਰਾ ਨਹੀਂ ਆਈ ਹੈ। ਉਸ ਵਿਚਾਰਧਾਰਾ ਨੂੰ ਪ੍ਰਚਾਰਨ ਦੀ ਜ਼ਿੰਮੇਵਾਰੀ ਜਿਸ ਸਿੱਖ ਨੂੰ ਮਿਲੀ ਆ ਉਹ ਗੁਰੂ ਕਾ ਖਾਲਸਾ ਆ। ਗੁਰੂ ਗ੍ਰੰਥ ਸਾਹਿਬ 'ਚ ਖਾਲਸਾ ਸ਼ਬਦ ਆਇਆ। ਮੈਂ ਬੋਲੀਆਂ ਦੀ ਇਸ ਕਰਕੇ ਗੱਲ ਕੀਤੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬੋਲੀਆਂ ਦੇ ਹੱਦਾਂ ਬੰਨੇ ਟੱਪ ਦਿੱਤੇ। ਮੁਸਲਮਾਨ ਕਹਿੰਦੇ ਆ ਵੀ ਫਾਰਸੀ ਤੋਂ ਬਿਨਾਂ ਸਾਰੀਆਂ ਬੋਲੀਆਂ ਜਿਹੜੀਆਂ ਨੇ ਕਾਫਰਾਂ ਦੀਆਂ ਬੋਲੀਆਂ ਨੇ। ਹਿੰਦੂ ਕਹਿੰਦੇ ਆ ਸੰਸਕ੍ਰਿਤ ਤੋਂ ਬਿਨਾਂ ਸਾਰੀਆਂ ਬੋਲੀਆਂ ਮਲੇਸ਼ ਬੋਲੀਆਂ ਨੇ। ਮਹਾਰਾਜ ਸਾਰੀਆਂ ਭਾਸ਼ਾਵਾਂ ਗੁਰੂ ਗ੍ਰੰਥ ਸਾਹਿਬ ਦਰਜ ਕੀਤੀਆਂ। ਇੱਥੇ ਸੰਸਕ੍ਰਿਤ ਵੀ ਹੈ, ਇੱਥੇ ਫਾਰਸੀ ਵੀ ਹੈ, ਇੱਥੇ ਅਪਰਪ੍ਰਸ਼ ਵੀ ਹੈ, ਇੱਥੇ ਪਾਲੀ ਵੀ ਹੈ, ਇੱਥੇ ਪੋਠੋਹਾਰੀ ਵੀ ਹੈ, ਇੱਥੇ ਲਹਿੰਦੀ ਵੀ ਹੈ, ਕੋਈ ਬੋਲੀ ਛੱਡੀ ਹੀ ਨਹੀਂ। ਪਰ ਨਾਲ ਇੱਕ ਗੱਲ ਕਹਿ ਦਿੱਤੀ, ਨਿਤਨੇਮ ਚ ਸਿੱਖ ਰੋਜ਼ ਕਹਿੰਦਾ ਕਹਿੰਦੇ ਬੋਲੀ ਤੇਰੀ ਜਿਹੜੀ ਮਰਜ਼ੀ ਹੋਵੇ ਪਰ ਇੱਕ ਗਿਆਨ ਲੱਖੀ ਬੋਲੀ ਦੇ ਵਿੱਚ ਰੱਬ ਪ੍ਰਤੀ ਪ੍ਰੇਮ ਦਾ ਹੋਣਾ ਜ਼ਰੂਰੀ ਨਹੀਂ ਤੇ ਰੱਬ ਦੀ ਪ੍ਰਾਪਤੀ ਨਹੀਂ ਹੋਵੇਗੀ। ਤੂੰ ਪੜ੍ਹੇਗਾ ਪਾਠ, ਗੁਰਬਾਣੀ ਪੜ੍ਹੇਗਾ, ਸਿਮਰਨ ਕਰੇਗਾ, ਜਿਹਨੇ ਇੱਕ ਤੇ ਫਿਰ ਪੱਖ ਆ ਗਿਆ ਨਾ ਵੀ ਜਿਹੜਾ ਗੁਰਮੁਖੀ ਬੋਲੀ ਜਾਣਦਾ ਉਹਨੂੰ ਰੱਬ ਮਿਲੇਗਾ, ਦੂਸਰੇ ਨੂੰ ਨਹੀਂ ਮਿਲੇਗਾ। ਮਰ ਕਹਿੰਦੇ ਨਹੀਂ, ਰੋਜ਼ ਸਿੱਖ ਇਹ ਗੱਲ ਕਹਿੰਦਾ ਸਾਚ ਕਹੋ ਸੁਣ ਲਿਹੋ ਸਬੈ ਜਿਨ ਪ੍ਰੇਮ ਕੀਓ ਤੇ ਨਹੀਂ ਪ੍ਰਭ ਪਾਇਓ। ਰੱਬ ਜੀ ਨਾਲ ਪਿਆਰ ਕੀਤਾ। ਅੱਜ ਸਵੇਰੇ ਕਬੀਰ ਜੀ ਦਾ ਮੈਂ ਦੋ ਸਲੋਕ ਪੜ੍ਹੇ, ਉਹਨਾਂ ਦੀ ਮੈਂ ਸੰਖੇਪ ਜੀ ਵਿਚਾਰ ਤੁਹਾਡੇ ਨਾਲ ਕਰਕੇ ਅੱਗੇ ਚੱਲਦਾ। ਕਬੀਰ ਜੀ ਕਹਿੰਦੇ ਆ ਵੀ ਮੇਰਾ ਜੀ ਕਰਦਾ ਨੀਚੇ ਲੋਇਣ ਕਰ ਰਹੋ, ਮੈਂ ਆਪਣੀਆਂ ਅੱਖਾਂ ਨੂੰ ਨੀਵਿਆਂ ਕਰੀ ਅੱਖਾਂ ਕਿ ਮੇਰੇ ਅੰਦਰੋਂ ਮੈਨੂੰ ਰੱਬ ਦੇ ਦਰਸ਼ਨ ਹੁੰਦੇ ਰਹਿਣ, ਮੈਂ ਉਪਰਲਾ ਹੀ ਨਾ। ਪਰ ਅਗਲੇ ਸਲੋਕ ਚ ਕਹਿੰਦੇ ਕਿਉਂ ਮੈਂ ਅੱਖਾਂ ਨੀਵੀਆਂ ਕਰਾਂ? ਵੀ ਮੈਂ ਅੱਖਾਂ ਨੀਵੀਆਂ ਨਹੀਂ ਕਰਨੀਆਂ, ਮੈਂ ਅੱਖਾਂ ਨਾਲ ਸੰਸਾਰ ਵੇਖਣਾ ਤੇ ਸੰਸਾਰ ਦੇ ਵਿੱਚ ਵਾਹਿਗੁਰੂ ਦੀ ਜੋਤ ਦੇਖਣੀ ਹੈ। ਦੋ ਸਲੋਕ ਆਏ।
सतगुरु सच्चे पातशाह महाराज जी की बाणी विच शब्द है खालसे, कहो कबीर जन भय खालसे। फारसी का शब्द आ, खालसे की डेफिनेशन तो शुरू कर रहे हैं। सारे ही गज के फतेह बुलाओ जी, वाहिगुरु जी का खालसा वाहिगुरु जी की फतेह। फारसी का शब्द है खालस, जो भाई कान सिंह नाभा जी ने उलथा किया लभ्या शब्द इनसाइक्लोपीडिया ऑफ सिखिज्म महान कोश नंजी भाई कान सिंह नाभा जी का लिखा हुआ। दुख ना कहना पैदा भी अब साढ़े घर ऑक्सफोर्ड डिक्शनरीज है ने, पर साढ़े घर महान कोश नहीं है, क्योंकि सानू पंजाबी ना लेना ही की है। पंजाबी मां बोली का जिन्ना गला असी कुटिया ना, उन्हें दिल्ली वाले नहीं कुटिया। जिन्ना सिख नू अपनी बोली ते माण होना चाहिए सी, मैं घट तो घट एक बेनती करा, कल्चर तां जिंदा रहेगा जे दो जगह ते अपने घर ते घट तो घट गुरुद्वारे विच तुसी गुरमुख बोली वरतो। घट तो घट जदों गुरुद्वारे आउंदे हो आपो विच गलबात करदे समय पंजाबी वरतो, किते मुक ना जाए अंदरों। अपने घरां विच गुरमुखी वरतो बोली विच, बाहर तां इंग्लिश तां तुहानू आउंदी है, जिहड़े इत्थे रहण वाले हो उहनां नू इंग्लिश आउंदी है, उह नहीं किते जाणी, पर जे तुसी गुरमुखी ना बोली ते उह खत्म हो जाणी है। फारसी शब्द चो आया खालस शब्द, भाई कान सिंह नाभा महान कोश, वह कहिंदे ने फारसी विच खालस उस नूं कहा जांदा है वह जमीन का टुकड़ा जिहदा सीधा संबंध बादशाह दे नाल है। राजे महाराजां कोल सीधी जमीन होंदी सी, जिथे बादशाह नूं उहदी फसल सीधी उहदे घर आउंदी सी, टैक्स उहदा सीधा घर आउंदा सी, बादशाह नाल संबंध, उहनूं खालसा कहा जांदा सी, खालसा जमीन। धन गुरु गोबिंद सिंह महाराज ने बंदे वास्ते खालसा शब्द चुन लिया, उहदे पिछे सोच की सी? सोच कोई गुरु ग्रंथ साहब तो वक्री नहीं है, क्योंकि कई बार असीं सोचते जिहड़ा खालसे जीवन आ वह गुरु ग्रंथ साहब तो वक्रा आ, अमृत छकना एक गुरु ग्रंथ साहब तो वक्री गल आ, केस रखने एक गुरु ग्रंथ साहब तो वक्री गल आ, नशियां दा त्याग करना, अज सवेरे गल हो रही सी कि मैं करना माइंड ना करना, एक प्रचारक थले आया, सो कार्ड प्रचारक सी किसे डेरे दा, उत्थे गल चली भी भाई साहब इस तरह कहिंदा रब दे भाणे च रहना चाहिए, बाकी सारा कुछ छड्डो। असीं कहिंदे रब दे भाणे च रहो, बस इह बंदगी है। तो मेरे को ना रहा गया, मैं उन्हें बेनती की थी, तुसी रब दे भाणे च रहिंदे हो, कहिंदा हाँ रहिंदा, मैं तो हर वेले 24 घंटे रहिंदा। मैं कहा खिमा करना जी, गल तो परसनल हो गई, भी जे तुसी रब दे भाणे च रहिंदे हो फिर दाड़ा क्यों काला करदे हो, केस क्यों काले करदे हो, रब दा भाणा सी चिट्टे होने हो गए आ, रब दा हुक्म हो गए आ। असी सोचते हाँ भी बाणी ना पढ़िए, सेवा ना करिए, सिमरन ना करिए, इनी गल सर जे भी मैं रब दे भाणे च रहिंदा। सतगुरु गुरु अंगद देव महाराज का एक श्लोक है, महाराज कहिंदे गुर के भाणे विच अमृत है सहजे पावे कोई। गुरु ग्रंथ साहब तो अमृत दे प्रमाण लैके चलते हैं, गुरु दे हुक्म विच अमृत आ। धन गुरु गोबिंद सिंह महाराज ने क्यों खालसा शब्द लिया भी, कि जिहदा संबंध सीधा वाहिगुरु दे नाल आ। अज दुख की गल कहनी पैंदी है, बहुत सारे अमृतधारी जिहड़े किसी न किसी बाबे दे पैरां च अपना सिर धर रहे आ, ते उह खालसे नहीं खवा सकते भावे पंज कार धारण किए होया, क्योंकि खालसे का संबंध गुरु ग्रंथ ते अकाल पुरख नाल किसी होर नाल ही नहीं, वह संगत रूप च सारे भरा ने। संगत रूप च किसी की जीवन की कमाई उच्ची हो सकती है, कोई वध नेत्री भी हो सकता है, कोई वध सेवादार हो सकता है, पर गुरु की दृष्टि चो सारे गुर भाई ने, इस करके सानू सारे सिख लफज मिलिया। धन गुरु अंगद देव महाराज सच्चे पातशाह कह लगे भी गुरु के हुक्म विच अमृत है, सतगुरु जो कहिंदे ने वह अमृत है, इसे करके फिर गुरु का भाणा बाणी बन गई, ते बाणी नू सतगुरु कहन लगे अमृत बाणी हर हर तेरी सुन सुन होवै परम गत मेरी, ये तेरी अमृत बाणी है। अमृत शब्द का अर्थ दुनियावी तौर पर शब्द बनता भी जिहदे नाल मौत ना आवे, मौत तो रहत, आ लग गया मृत्यु का अर्थ है मौत, ऐड़ा पहलों लग जाए तो वह उल्ट हो जाता है, मृत्यु का उल्ट है जीवन, जिसनों कदे मौत नहीं आती, जिहड़ा कदे मरदा नहीं। बाहरी शब्द च असीं जदों फस गए ना, गुरु ग्रंथ साहब के बहुत सारे बाणी के असीं अर्थ बाहरी तौर पर कर दिते। एक कबीर जी का शब्द आ, उस च कहिंदे कहो कबीर सुनो री लोई अब तुमरी प्रतीत ना होई। मैं कथा सुनी किसी की,
ਉਹ ਕਹਿੰਦੇ ਕਬੀਰ ਜੀ ਲੋਈ ਜੀ ਨਾਲ ਲੜ ਪਏ ਤੇ ਉਹਨੂੰ ਕਹਿਣ ਲੱਗੇ ਵੀ ਸੁਣ ਵੀ ਲੋਈ ਹੁਣ ਤੇਰਾ ਮੈਨੂੰ ਕੋਈ ਭਰੋਸਾ ਰਿਹਾ ਨਹੀਂ। ਵੀ ਐਸੀ ਕਿਹੜੀ ਗੱਲ ਹੋ ਗਈ ਕਬੀਰ ਜੀ ਨੂੰ ਆਪਣੀ ਪਤਨੀ ਤੇ ਭਰੋਸਾ ਨਹੀਂ ਰਿਹਾ, ਉਹ ਸਾਖੀ ਨਾਲ ਵੜ ਦਿੱਤੀ। ਕਹਿੰਦੇ ਵੀ ਕਬੀਰ ਜੀ ਇੱਕ ਦਿਨ ਲੋਈ ਜੀ ਨੂੰ ਕਹਿਣ ਲੱਗੇ ਵੀ ਲੋਈ 405 ਚਰਿੱਤਰ ਸਮਾਪਤ ਵਾਲੀ ਗੱਲ ਆ, ਕਿੰਨੇ 405 ਚਰਿੱਤਰ ਹੁੰਦੇ ਬੀਬੀਆਂ ਜੀ, ਤੂੰ ਤਾਂ ਅੱਜ ਤੱਕ ਕੋਈ ਦਿਖਾਇਆ ਨਹੀਂ, ਕਹਾਣੀ ਵੇਖੋ। ਉਹ ਕਹਿੰਦੇ ਜੀ, ਕਹਿੰਦੀ ਮਾਲਕ ਨੇ ਤੁਸੀਂ ਕਹਿੰਦੇ ਮੈਂ ਦਿਖਾ ਦਿੰਦੀ ਹਾਂ। ਉਹ ਕਹਿੰਦਾ ਵੀ ਦਿਖਾਓ। ਕਬੀਰ ਜੀ ਕਿਧਰੇ ਬਾਹਰ ਗਏ ਸੀ ਤੇ ਕੋਈ ਮਿਲਣ ਵਾਲੇ ਆ ਗਏ ਗੁਰਮੁਖ ਪਿਆਰੇ। ਉਹ ਕਹਿੰਦੇ ਜੀ ਕਬੀਰ ਜੀ ਨੂੰ ਮਿਲਦਾ। ਉਹ ਕਹਿਣ ਲੱਗੇ ਜੀ ਕਬੀਰ ਜੀ ਤਾਂ ਝੱਲੇ ਹੋ ਗਏ ਆ। ਲੋਈ ਕਹਿਣ ਲੱਗੀ ਭਾਈ ਜਿਹੜਾ ਆਉਂਦਾ ਉਹਨੂੰ ਕਿੱਲੇ ਨਾਲ ਬੰਨ ਕੇ, ਰੱਸੇ ਨਾਲ ਬੰਨ ਕੇ ਕਿੰਨੇ ਨਾਲ ਕੁੱਟਦੇ ਆ, ਜਿਹੜਾ ਆ ਜਾਂਦਾ ਰੱਸੇ ਨਾਲ ਬੰਨ ਲੈਂਦੇ ਆ, ਕਿੱਲੇ ਨਾਲ ਕੁੱਟਦੇ ਆ। ਉਹ ਵਿਚਾਰੇ ਚੁੱਪ ਕਰਕੇ ਤੁਰ ਪਏ ਜੀ। ਨਿਕਲੇ ਸਨ ਘਰੋਂ ਤੇ ਕਬੀਰ ਜੀ ਆ ਗਏ। ਕਹਿਣ ਲੱਗੇ ਲੋਈ ਕੋਈ ਮਿਲ ਨਹੀਂ ਆਇਆ। ਕਹਿਣ ਲੱਗੇ ਆਏ ਸਨ, ਉਹ ਕਹਿੰਦੇ ਰੱਸਾ ਚਾਹੀਦਾ ਤੇ ਕਿੱਲਾ ਚਾਹੀਦਾ। ਕਬੀਰ ਜੀ ਨੇ ਰੱਸਾ ਮੋਢੇ ਤੇ ਪਾਇਆ, ਕਿੱਲਾ ਹੱਥ ਚ ਫੜਿਆ, ਤੁਰ ਪਏ। ਉਹ ਬੰਦੇ ਅੱਗੇ ਅੱਗੇ ਕਬੀਰ ਜੀ, ਉਹ ਬੰਦਿਆਂ ਨੇ ਦੇਖ ਲਿਆ, ਕਹਿਣ ਲੱਗੇ ਵਾਕਈ ਗੱਲ ਠੀਕ ਹੈ ਵੀ ਰੱਸਾ ਹੱਥ ਚ ਫੜਿਆ। ਉਹ ਅੱਗੇ ਅੱਗੇ ਕਬੀਰ ਜੀ ਪਿੱਛੇ ਪਿੱਛੇ ਜੂਹ ਭੱਜ ਲੱਗੇ, ਜੂਹ ਭੱਜ ਲੱਗੇ, ਭੱਜਦੇ ਭੱਜਦੇ ਵਿਚਾਰਿਆਂ ਨੂੰ ਸਾਹ ਚੜ ਗਏ। ਕਹਿੰਦੇ ਮਹਾਰਾਜ ਬਖਸ਼ ਦਿਓ। ਉਹ ਕਹਿੰਦੇ ਹੋਇਆ ਕੀ? ਕਹਿੰਦੇ ਸਾਨੂੰ ਕੁੱਟਿਓ ਨਾ, ਆਹ ਗੱਲ ਹੋਈ ਹੈ। ਕਹਿੰਦੇ ਲੋਈ ਨੂੰ ਆਣ ਕੇ ਕਹਿਣ ਲੱਗੇ ਵੀ ਕਬੀਰ ਜੀ ਲੜ ਪਏ। ਕਹਿਣ ਲੱਗੇ ਲੋਈ ਹੁਣ ਮੈਂ ਤੇਰੇ ਤੇ ਭਰੋਸਾ ਨਹੀਂ ਕਰਨਾ। ਅਰਥ ਬਣਦੇ ਹੀ ਨਹੀਂ, ਸਪਸ਼ਟ ਅਰਥ ਨੇ ਇੱਥੇ। ਲੋਈ ਦਾ ਅਰਥ ਹੈ ਮਾਇਆ, ਸੰਸਾਰ ਦੀ ਨਾਸ਼ਵੰਤਤਾ ਦੀ ਪ੍ਰਤੀਤ। ਭਗਤ ਜੀ ਕਹਿੰਦੇ ਹੇ ਮਾਇਆ, ਹੁਣ ਮੈਨੂੰ ਤੇਰਾ ਭਰੋਸਾ ਨਹੀਂ ਰਿਹਾ, ਹੁਣ ਮੇਰਾ ਭਰੋਸਾ ਵਾਹਿਗੁਰੂ ਦੇ ਉੱਪਰ ਹੋ ਗਿਆ। ਉਚਾਰਨ ਕਰਿਓ ਸਤਨਾਮ ਸ੍ਰੀ ਵਾਹਿਗੁਰੂ। ਕਥਾ ਕਹਾਣੀਆਂ ਨੇ ਸੱਚ ਨੂੰ ਛੁਪਾ ਛੱਡਿਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਦਸਾਂ ਜਾਮਿਆਂ ਵਿੱਚ ਸਾਨੂੰ ਜੋ ਬਾਣੀ ਦੀ ਬਖਸ਼ਿਸ਼ ਕੀਤੀ ਆ ਨਾ, ਇਹ ਗੁਰੂ ਦਾ ਰੂਪ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਪੂਰੀ ਬਾਣੀ ਨੂੰ ਪੜ੍ਹ ਲਓ ਤੇ ਇਹਦੇ ਵਿੱਚ ਇੱਕ ਨਾਲ ਜੁੜਨ ਦੀ ਗੱਲ ਆਉਂਦੀ ਹੈ, ਇੱਕ ਵਾਹਿਗੁਰੂ ਨਾਲ ਜੁੜਨ ਦੀ, ਇੱਕ ਪਰਮਾਤਮਾ ਨਾਲ ਜੁੜਨ ਦੀ ਗੱਲ ਆਉਂਦੀ ਹੈ। ਇੱਕ ਓਅੰਕਾਰ ਤੋਂ ਸਾਡਾ ਸਫ਼ਰ ਸ਼ੁਰੂ ਹੁੰਦਾ ਤੇ ਉਸ ਇੱਕ ਓਅੰਕਾਰ ਤੱਕ ਜੋੜਨ ਵਾਸਤੇ ਅਸੀਂ ਗੁਰੂ ਦੀ ਬਾਣੀ ਨਾਲ ਜੁੜਨਾ ਆ। ਸਾਹਿਬ ਮਹਾਰਾਜ ਸਤਿਗੁਰੂ ਗੁਰੂ ਕਲਗੀਧਰ ਪਿਤਾ ਨੇ ਜਦੋਂ ਖਾਲਸਾ ਸ਼ਬਦ ਚੁਣਿਆ ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਐਨ ਮੁਤਾਬਕ ਸੀ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਪੂਰਾ ਪ੍ਰਭ ਆਰਾਧਿਆ, ਪੂਰਾ ਜਾਂਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰਾ ਪ੍ਰਭ ਹੁਣ ਆਰਾਧਾਂਗੇ ਕਿਵੇਂ? ਸਤਿਗੁਰੂ ਕਹਿਣ ਲੱਗੇ ਕਿਉਂਕਿ ਵੱਖਰੇ ਵੱਖਰੇ ਤਰੀਕਿਆਂ ਚ ਸਿੱਖਾਂ ਵਿੱਚ ਆਜ਼ਾਦ ਹੋ ਗਏ। ਕੋਈ ਨੱਕ ਫੜ ਕੇ ਕਹਿੰਦਾ ਵਾਹਿ ਬੋਲ, ਦੂਸਰੇ ਨੂੰ ਕਹੋ ਗੁਰੂ ਕਹੋ, ਕੋਈ ਯੋਗ ਮਤ, ਕੋਈ ਕਿਸ ਤਰ੍ਹਾਂ ਆਸਰਾ ਲੈ ਕੇ ਚੱਲ ਰਿਹਾ। ਭਗਤ ਨਾਮਦੇਵ ਜੀ ਦਾ ਇੱਕ ਸਲੋਕ ਹੈ ਕਿ ਮੈਂ ਚੱਲਾਂਗਾ, ਬੜੀ ਵਾਰੀ ਅਸੀਂ ਇਹਦੇ ਵਿਚਾਰ ਕੀਤੀ ਹੈ। ਕਹਿਤ ਨਾਮਦੇਵ ਸੁਣੋ ਤਿਲੋਚਨ, ਬਾਲਕ ਪਾਲਣ ਪੌੜੀ ਅਲੇ, ਅੰਦਰ ਬਾਹਰ ਕਾਜ ਬਿਰੋਤੀ, ਚੀਤ ਸੁਬਾਰਕ ਰਾਖੀ ਅਲੇ। ਇਹ ਗੁਰਮਤਿ ਦਾ ਤਰੀਕਾ ਹੈ ਨਾਮ ਜਪਣ ਦਾ। ਤੁਸੀਂ ਮਾਵਾਂ ਬੈਠੀਆਂ ਜੇ, ਪਿਓ ਵੀ ਬੈਠੇ ਜੇ, ਕਦੀ ਅੱਜ ਤੱਕ ਤੁਹਾਨੂੰ ਜ਼ਿੰਦਗੀ ਵਿੱਚ ਲੋੜ ਪਈ ਆਪਣੇ ਬੱਚੇ ਨੂੰ ਯਾਦ ਕਰਨ ਵਾਸਤੇ ਮਾਲਾ ਪੜਨ ਦੀ? ਦੱਸੋ ਅੱਜ ਤੱਕ ਦੀ ਮਾਲਾ ਪੜ ਕੇ ਟਿੰਕੂ ਟਿੰਕੂ ਜਪਿਆ? ਪਤਾ ਨਹੀਂ ਇੱਥੇ ਤਾਂ ਨਾਮ ਹੀ ਗੈਰੀ ਹੈਰੀ ਹੋ ਗਏ, ਨਾਮ ਹੀ ਪਤਾ ਨਹੀਂ ਸ਼ਾਰਟ ਕਰ ਲਿਆ ਸੀ, ਪਤਾ ਹੀ ਨਹੀਂ ਲੱਗਦਾ ਵੀ ਸਿੱਖਾਂ ਦਾ ਨਾਮ ਆ ਕਿ ਈਸਾਈਆਂ ਦਾ ਨਾਮ ਆ। ਗੈਰੀ ਹੈਰੀ ਟੈਰੀ ਮੈਰੀ ਲੈਰੀ ਚੈਰੀ ਇਹ ਨਾਂ ਤੁਸੀਂ ਰੱਖ ਲਏ। ਗੁਰੂ ਦੇ ਬਖਸ਼ੇ ਹੋਏ ਰਹਿਤਨਾਮੇ ਚ ਇੱਕ ਸ਼ਬਦ ਆਇਆ ਵੀ ਸਿੱਖ ਸਿੱਖ ਦਾ ਅੱਧਾ ਨਾਮ ਨਾ ਪੁਕਾਰੇ। ਕਦੇ ਮੁਸਲਮਾਨਾਂ ਨੇ ਆਪਣੇ ਨਾਮ ਬਦਲਿਆ? ਇਹਨਾਂ ਦੇ ਵੇਖੋ ਜਿਹਨਾਂ ਦਾ ਅਸੀਂ ਕਹਿੰਦੇ, ਜਿਹਨਾਂ ਸਾਹਮਣੇ ਸਿੱਖ ਸਿਦਕ ਨਹੀਂ ਹਾਰੇ, ਧਰਮ ਨਹੀਂ ਹਾਰੇ, ਖੋਪੜੀਆਂ ਲਵਾ ਲਈਆਂ, ਬੰਦ ਬੰਦ ਕਟਾ ਲਏ, ਹੁਣ ਕੁਝ ਵੀ ਨਹੀਂ ਕਟਾਉਣ ਦੀ ਲੋੜ ਪਈ, ਨਾ ਹੀ ਕਟਾ ਦਿੱਤਾ, ਗੁਰੂ ਕੇ ਬਖਸ਼ੇ ਹੋਏ ਸਿੱਖੀ ਨਾਲ ਉਹ ਟੁੱਟ ਗਏ। ਕਦੀ ਦੁਨੀਆਂ ਦੀ ਕਿਸੇ ਮਾਂ ਨੂੰ ਮਾਲਾ ਦੀ ਲੋੜ ਨਹੀਂ ਪਈ ਆਪਣੇ ਬੱਚੇ ਨੂੰ ਯਾਦ ਕਰਨ ਵਾਸਤੇ, ਆਪਣੇ ਪਤੀ ਨੂੰ ਯਾਦ ਕਰਨ ਵਾਸਤੇ। ਸਾਨੂੰ ਕਦੀ ਲੋੜ ਨਹੀਂ ਪਈ ਆਪਣੇ ਬੈਂਕ ਬੈਲੈਂਸ ਦੇ ਪਾਉਂਡਾਂ ਨੂੰ ਯਾਦ ਕਰਨ ਵਾਸਤੇ, ਸਾਨੂੰ ਪਤਾ ਹੁੰਦਾ ਕਿੰਨੇ ਪੈਸੇ ਬੈਂਕ 'ਚ, ਜੇ ਭੁਲੇਖਾ ਲੱਗੇ ਤੇ ਕਦੀ ਵਾਰੀ ਜਾ ਕੇ ਬੈਂਕ ਸਟੇਟਮੈਂਟ ਦੇਖ ਲਈਦੀ ਆ। ਕਿਉਂਕਿ ਇਹ ਚੀਜ਼ਾਂ ਨਾਲ ਅਸੀਂ ਜੁੜੇ ਹੋਏ ਹਾਂ, ਪਰਿਵਾਰ ਨਾਲ ਅਸੀਂ ਜੁੜੇ ਹੋਏ ਹਾਂ, ਦੌਲਤ ਨਾਲ ਅਸੀਂ ਜੁੜੇ ਹੋਏ ਹਾਂ, ਰੱਬ ਜੀ ਨਾਲ ਨਹੀਂ ਜੁੜੇ, ਇਸ ਕਰਕੇ ਅਸੀਂ ਮਾਲਾ ਫੇਰਨ ਦੀ ਗੱਲ ਕਰਦੇ ਵੀ 10 ਮਿੰਟ ਰੱਬ ਨੂੰ ਯਾਦ ਕਰ ਦਿਓ, ਮੁੜ ਕੇ ਭੁਲਾ ਲਓ, ਕੋਈ ਗੱਲ ਨਹੀਂ। ਸਤਿਗੁਰੂ ਜੀ ਨੇ ਦੋਗਲਾ ਰੂਪ ਵੇਖ ਲਿਆ ਮਾਰੇ, ਕਹਿ ਲੱਗੇ ਮੁਖ ਤੇ ਪੜਤਾ ਟੀਕਾ ਸਹਿਤ ਹਿਰਦੈ ਰਾਮ ਨੇ ਪੂਰਨ ਰਹਿਤ, ਵੇਦ ਪੜੈ ਪੜ ਲੋਕ ਸੁਣਾਵੇ, ਆਪਣਾ ਕਹਿਆ ਆਪ ਨਾ ਕਮਾਵੇ। ਮਨੁੱਖ ਦੇ ਦੋ ਰੂਪ ਦੇਖ ਲਏ। ਹੁਣ ਜਿੰਨਾ ਚਿਰ ਪੂਰੇ ਪ੍ਰਭੂ ਦੀ ਆਰਾਧਨਾ ਵਿੱਚ ਨਹੀਂ ਜੁੜਦਾ ਮਨੁੱਖ ਜਿਹੜਾ ਹੈ ਉਹ ਖਾਲਸ ਨਹੀਂ ਹੋ ਸਕਦਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮਨੁੱਖੀ ਸੁਭਾਅ ਦੇਖ ਲਿਆ ਤੇ ਉਹਦੇ ਸੁਭਾਅ ਦੇ ਮੁਤਾਬਕ ਫਿਰ ਗੱਲ ਕੀਤੀ। ਮਹਾਰਾਜ ਕਹਿਣ ਲੱਗੇ ਸਵੇਰੇ ਉੱਠ ਕੇ ਨਾ
प्रभु की बंदगी करया कर, उच्चारण करियो सतनाम श्री वाहेगुरु। जिन्हें अमृतधारी बनना है उदा पहला नियम है भी वह अमृत वेले उठे, पहला नियम। अजे अमृत तक तुसी नहीं पहुंचे, नहीं छकना अजे, कोई गल नहीं। मैंने पिछले हफ्ते कह रहे थे कहते ज्ञानी जी जबरदस्ती सिखा रहे हो, मैं जबरदस्ती सिखाना होंदा तो 200-400 इकट्ठा कर देना सी, पर अमृत जो समझ आ गया फिर तुसी आप कहोगे मैं छकना है। आप कहे ना बंदा हुण पीजे वाले थोड़ी घर आ के कहते भी पीजा खा लो, असी तुहानू डब्बा भी फ्री देंगे, पीजा भी फ्री देंगे। उन्होंने टेस्ट एडा वधिया दे दिता, माइंड च बढ़ा दिता भी बंदा पैसे खर्च के करदा। शराब वाले ने इन्ना ज्यादा साडे दिमाग च तरथली मचा दिती भी बंदा गुरुद्वारे मत्था टेक के सोचदा भी अज जांदे शराब लैके जाणगियां, साढ़े माइंड में गल्लां बैठ गई। साहब सतगुरु महाराज जी कहते हैं अमृत की सार सोई जाना है, जे अमृत का व्यापारी जीव तुसी अरे कुछ भी ना करो। जे सिक्खी की शुरुआत करनी है तो सब तो पहलो अमृत वेले तो होंगी है। गुरु रामदास महाराज का शब्द है गौड़ी की वार विच, महाराज कहते गुर सतगुर का जो सिख अखाए सो भड़के उठ हर नाम ते आवे। पहला है हुण तुसी कहोगे भी असी कड़ा 2:30 बजे उठना, मैनू 2 हफ्ते पहलों एक बीबी जी ने अमृत पान करना सी, कहिंदे ज्ञानी जी अमृत शकल वा पर मेरे को 2 बजे नहीं उठिया जाना। एक कोई 2 बजे का नियम नहीं है सिक्खी का, जिहदे कोल जदों उठिया जांदा सूरज चढ़न तो पहले उठ सकदा उह 5 बजे उठ पवे, उह 5:30 उठ पवे, उह 6 बजे उठ पवे, क्योंकि जिन्हें रात 10-11 बजे सौना सारा दिन काम करना, मैनू खिमा करदा है ते उहनां वास्ते 2 बजे उठना जिन्हां ने कोई किरत नहीं करनी। सिख जिहड़ा सूरज चढ़न तो पहलों तक का समा अमृत वेला है, उठ के सब तो पहला यह सिख काम करे। जिन्हें गुरु नानक का सिख बनना इशनान करके बैठ के वाहिगुरु का नाम जपे, वाहिगुरु का ध्यान धरे। यह नियम सतगुरु जी ने सानू समझाए ने। वक्री गल है जे तुसी अमृत तक नहीं पहुंच सकते पर अमृत वेले तो शुरू करना पवेगा। बड़े सोहने बचन शेख शाह जी ने लिखे ने, बड़ा दरवेश होया बंदा, वह कहिंदा जे सारा दिन बादशाह वांगू रज्जिया फिरना चाहुंदा, भुख नहीं दिखाउणी चाहुंदा, लोकां दे तरले नहीं कढ़ना चाहुंदा, जे रज्जिया संतोख विच बादशाह बन के विचरना चाहुंदा ते एक काम कर, अमृत वेले रब दे दर दा भिखारी बन जा, उच्चारण करियो सतनाम श्री वाह, अमृत वेले उहदे दर दा मंगता बन जा, तैनू दुनिया कोलों मंगण दी लोड़ ही नहीं पएगी। कह अमृत वेले उठ के हम भीखक भिखारी तेरे, तू निजपत है दाता, ओहो दयाल नाम देहो मंगत जन को, सदा रहो रंग राता। एक अकाल पुरख का नाम जपण की गल गुरु ग्रंथ साहिब महाराज जी कहते हैं, ते जिहड़ा जपदा है वह खालसे जीवन के पहला कदम शुरू करता है। पर कहिंदे चा लांगे उठ नाम जप, निसबासुर आराध, कारा तुझे न व्यापई नानक मिटै उपाद। जिंदगी दियां रुकावटां मिट जाणगियां। उठ इशनान करो प्रभाते सोए हर आराधे, बिखड़े दाओ लंघाए मेरा सतगुर, सुख सहज सेती घर जाते। इस सिख का पहला नियम है भी वह सवेरे उठ के इशनान करे, तो इशनान करके वाहिगुरु का जप करे, वाहिगुरु शब्द जपे, वाहिगुरु के गुणा का ध्यान करे। सिख रहत मर्यादा विच ये साड़ी निजी रहनी है, शख्सी रहनी। फिर कहते नितनेम का पाठ करे, जिनी बाणी पढ़ सकता वध तो वध पढ़े, घट तो घट, घट तो घट असी करिए, तो जपजी साहब का पाठ से भाई शुरू करिए ना, जे नहीं कर सकते कुछ भी। वैसे सिख रहत मर्यादा च जिक्र आया, इस गलो असी लकी हाँ, साढ़े गुरुद्वारे च 30-35 जाने ने सहज पाठ किए, इस गलो वधाई देना, यह पॉजिटिव है साडा काम। फिर मैनू ये गल की खुशी हुई भी एक 14 साल की बच्ची भी सहज पाठ कर रही, उन्हें मैंने कहा 600 अंग मैं कर लिया, उच्चारण करियो सतनाम श्री वाह। जे 14 साल की 15 साल की बच्ची कर सकती है तो असी भाई की करते हैं, लंगर में बैठे एक दूजे की चुगली करते, असं क्यों नहीं अद्धा घंटा रोज पाठ कर सकते। उंज कहने साढ़े को समा नहीं आ, पर खिमा करना साड़िया माइया साढ़े बजुर्ग, मैं थोड़ा क्रिटिसिजम नहीं करता, जो उस समय में कितने तुम बाणी पढ़ चला लो तो अगर सवर जाएगा, थोड़ा जीवन सफल हो जाएगा। सतगुरु कहते ने भलिया एक काम कर, गुर सतगुर का जो सिख अखाए सो भड़के उठ हर नाम ते आवे, वाहिगुरु का नाम जपे, वाहिगुरु का ध्यान धरे। फिर साहब कह लगे गुर सतगुर का जो सिख अखाए सो भड़के उठ हर नाम ते आवे, उदम करे पलके प्रभाती इशनान करे अमृत सरण आवे। जो तुसी बाणी पढ़नी शुरू करोगे ना बड़े सवाल पैदा होंगे, बड़े सवाल ने। मैनू एक अंग्रेज मिलिया हरिमंदर साहब, बड़ी पुरानी गल है, मैं प्लस टू च पढ़ता सी,
ਮੈਨੂੰ ਕਹਿੰਦਾ ਵੀ ਯੂ ਆਰ ਏ ਸਿੱਖ, ਮੈਂ ਕਿਹਾ ਯੈਸ ਆਫ ਕੋਰਸ, ਮੈਂ ਕਿਹਾ ਪੱਗ ਬੰਨੀ ਹੋਈ ਆ, ਦਾੜਾ ਆ, ਮੇਰੇ ਕੋਲ 5 ਕਕਾਰ ਆ। ਉਹ ਕਹਿੰਦਾ ਵੀ ਤੁਹਾਡਾ ਤੂੰ ਰੋਜ਼ ਅੰਮ੍ਰਿਤਸਰ ਆਉਂਦਾ ਆ? ਮੈਂ ਕਿਹਾ ਨਹੀਂ, 15 ਦਿਨੀ 20 ਦਿਨੀ, ਮੇਰਾ ਸ਼ਹਿਰ ਦੂਰ ਹੈ, ਉੱਥੋਂ 40-50 ਕਿਲੋਮੀਟਰ ਹੈ। ਮੈਂ ਕਿਹਾ ਜੀ ਮਹੀਨੇ ਵਿੱਚ ਆ ਜਾਈਦਾ, ਹਫ਼ਤੇ 2 ਹਫ਼ਤੇ ਪਿੱਛੋਂ ਆ ਜਾਈਦਾ। ਕਹਿੰਦਾ ਫਿਰ ਤੂੰ ਸਿੱਖ ਨਹੀਂ, ਅੰਗਰੇਜ਼ ਕਹਿੰਦਾ। ਮੈਂ ਕਿਹਾ ਵੀ ਇਹਨੇ ਕਿਹੜਾ ਨਵਾਂ ਕੰਮ ਸ਼ੁਰੂ ਕਰ ਦਿੱਤਾ? ਮੈਂ ਕਿਹਾ ਵੀ ਕਿਉਂ ਬਈ, ਕਾਰਨ ਦੱਸ ਕਿਉਂ ਨੀ? ਕਿਉਂਕਿ ਕਹਿੰਦਾ ਤੁਹਾਡਾ ਗੁਰੂ ਰਾਮਦਾਸ ਮਹਾਰਾਜ ਕਹਿੰਦਾ ਆ, ਉਦਮ ਕਰੇ ਪਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਵੀ ਜਿਹੜਾ ਸਿੱਖ ਆ ਉਹ ਸਵੇਰੇ ਉਦਮ ਕਰਕੇ ਅੰਮ੍ਰਿਤਸਰ ਆਣ ਕੇ ਇਸ਼ਨਾਨ ਕਰੇ, ਦਰਬਾਰ ਸਾਹਿਬ ਇਸ਼ਨਾਨ ਕਰੇ, ਤੇ ਤਾਂ ਉਹ ਸਿੱਖ ਆ। ਮੇਰੇ ਦਿਮਾਗ ਵਿੱਚ ਜਿਹੜਾ ਇਹ ਸਵਾਲ ਨੇ ਮੈਨੂੰ ਬਿਲਕੁਲ ਝੰਜੋੜ ਕੇ ਰੱਖ ਦਿੱਤਾ ਵੀ ਵਾਕਈ ਉਹ ਸਿੱਖ ਹੋ ਸਕਦਾ ਜਿਹੜਾ ਰੋਜ਼ ਦਰਬਾਰ ਸਾਹਿਬ ਆਣ ਕੇ ਹਰਿਮੰਦਰ ਸਾਹਿਬ ਅੰਮ੍ਰਿਤਸਰ ਇਸ਼ਨਾਨ ਕਰੇ। ਤਾਂ ਮੇਰੇ ਲਾਗੇ ਇੱਕ ਬਜ਼ੁਰਗ ਸਨ, ਗੁਰਮਤੀਆ ਜੀਵਨ ਵਾਲੇ, ਖਲੋਤੇ ਸਨ, ਉਹ ਗੱਲ ਸੁਣ ਰਹੇ ਸਨ। ਅੱਜ ਉਹਨਾਂ ਬਜ਼ੁਰਗਾਂ ਦੀ ਕਮੀ, ਗੁਰੂ ਪਿਆਰੇ ਸਾਹਿਬ ਸੰਗਤ ਗੁਰੂ ਘਰ ਵਿੱਚ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਕਲਾ ਵਿੱਚ ਲੈ ਕੇ ਕਹਿਣ ਬੇਟਾ ਜਪਜੀ ਸਾਹਿਬ ਦਾ ਪਾਠ ਕਰਿਆ ਕਰ। ਸਾਨੂੰ ਹੋਰ ਬੜੀਆਂ ਚਿੰਤਾਵਾਂ ਨੇ, ਸਾਨੂੰ ਗੁਰਦੁਆਰੇ ਦੀ ਬਿਲਡਿੰਗ ਦੀ ਚਿੰਤਾ ਹੈ, ਹੋਰ ਸਾਰੀਆਂ ਚਿੰਤਾ ਤੁਸੀਂ ਸਮਝ ਲੈਣਾ। ਸਾਨੂੰ ਇਹ ਚਿੰਤਾ ਨਹੀਂ ਵੀ ਸਾਡੇ ਬੱਚੇ ਸਿੱਖੀ ਨਾਲ ਜੁੜ ਜਾਣ, ਇਹ ਚਿੰਤਾ ਨਹੀਂ ਹੈ। ਮੈਂ ਉਹਨਾਂ ਬਜ਼ੁਰਗਾਂ ਦੀ ਸੰਗਤ ਛੋਟੇ ਹੁੰਦਿਆਂ ਕੀਤੀ ਹੈ ਜਿਨ੍ਹਾਂ ਨੇ ਗੁਰਦੁਆਰੇ ਆਉਂਦੇ ਉਹਨੂੰ ਪਹਿਲਾਂ ਪੁੱਛਣਾ ਵੀ ਪੁੱਤਰਾ ਜੀ ਪਾਠ ਕੀਤਾ ਸਵੇਰੇ? ਤੇ ਡਰ ਕੇ ਪਾਠ ਕਰਕੇ ਆਉਣਾ ਵੀ ਬਾਪੂ ਜੀ ਨੇ ਪੁੱਛਣਾ। ਜੇ ਕਿਤੇ ਕੜਾ ਛੋਟੇ ਹੁੰਦੇ ਮਿਸ ਹੋ ਜਾਣਾ, ਉਹਨੇ ਕਹਿਣਾ ਪੁੱਤਰ ਪਹਿਲਾਂ ਕੜਾ ਪਾ, ਪ੍ਰਸ਼ਾਦਾ ਬਾਅਦ ਛਕੀ। ਉਹਨਾਂ ਬਜ਼ੁਰਗਾਂ ਦੀ ਹੈ ਜੇ ਲੋੜ ਗੁਰਦੁਆਰੇ ਨੂੰ ਸੀ, ਮਾਤਾਵਾਂ ਦੀ, ਬਜ਼ੁਰਗਾਂ ਦੀ, ਜਿਹੜੇ ਸਾਨੂੰ ਵਿਰਸੇ ਨਾਲ ਜੋੜ ਸਕਦੇ। ਮਾਂ ਪਿਓ ਨੂੰ ਸਵੇਰੇ ਫਤਿਹ ਬੁਲਾਈ ਸੀ ਉੱਠ ਕੇ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ ਹੌਲੀ ਹੌਲੀ ਜੀਵਨ ਵਿੱਚ ਸੁਧਾਰ ਲਿਆਉਣਾ। ਉਹ ਬਜ਼ੁਰਗ ਕਹਿਣ ਲੱਗੇ ਅੰਗਰੇਜ਼ ਨੂੰ, ਕਹਿੰਦੇ ਮੈਨੂੰ ਕਹਿੰਦੇ ਵੀ ਕਾਕਾ ਤੂੰ ਇਹਨੂੰ ਅੰਗਰੇਜ਼ੀ 'ਚ ਦੱਸ ਦੇ ਵੀ ਇੱਥੇ ਅੰਮ੍ਰਿਤਸਰ ਦਾ ਅਰਥ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਨਹੀਂ ਹੈ। ਵੀ ਉਦਮ ਕਰੇ ਪਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਕਹਿੰਦੇ ਇੱਥੇ ਅੰਮ੍ਰਿਤਸਰ ਦਾ ਅਰਥ ਹੈ ਨਾਮ ਦੇ ਸਰੋਵਰ ਵਿੱਚ ਇਸ਼ਨਾਨ ਕਰੇ, ਉਚਾਰਨ ਕਰੇ ਸਤਨਾਮ। ਜਿੱਥੇ ਵੀ ਸਿੱਖ ਬੈਠਾ ਹੋਇਆ ਉਦਮ ਕਰਕੇ, ਇਸ਼ਨਾਨ ਕਰਕੇ ਵਾਹਿਗੁਰੂ ਦੇ ਨਾਮ ਅੰਮ੍ਰਿਤ ਵਿੱਚ ਇਸ਼ਨਾਨ ਕਰੇ। ਜਿਸਨੇ ਅੰਮ੍ਰਿਤਧਾਰੀ ਹੋਣਾ ਹੈ ਉਸ ਦੇ ਵਾਸਤੇ ਅੰਮ੍ਰਿਤ ਵੇਲੇ ਅੰਮ੍ਰਿਤ ਨਾਮ ਦਾ ਜਪਣਾ ਜ਼ਰੂਰੀ ਹੈ, ਉਚਾਰਨ ਕਰਿਓ ਸਤਨਾਮ। ਹਰੇ ਅੰਮ੍ਰਿਤ ਤੱਕ ਤੁਸੀਂ ਨਹੀਂ ਪਹੁੰਚੇ, ਹਰੇ ਅੰਮ੍ਰਿਤ ਛਕਣ ਦੀ ਮੈਂ ਗੱਲ ਨਹੀਂ ਕਰ ਰਿਹਾ, ਅਜੇ ਬੇਸਿਕ ਥਿੰਗਸ ਦੀ ਗੱਲ ਕਰ ਰਿਹਾ। ਉੱਠਣਾ, ਇਸ਼ਨਾਨ ਕਰਨਾ ਤੇ ਬੈਠ ਕੇ ਵਾਹਿਗੁਰੂ ਦਾ ਜਪ ਕਰਦੇ ਹੋਏ ਵਾਹਿਗੁਰੂ ਦੇ ਗੁਣਾਂ ਦਾ ਧਿਆਨ ਧਰਨਾ। ਇਹ ਚੀਜ਼ਾਂ ਹੌਲੀ ਹੌਲੀ ਛੁੱਟ ਗਈਆਂ ਜੀ। ਕੀ ਲੋੜ ਆ ਜੀ ਸਵੇਰੇ ਉੱਠਣ ਦੀ ਜੀ, ਕੀ ਲੋੜ ਆ ਜੀ? ਸਾਹਿਬ ਸਤਿਗੁਰੂ ਫਿਰ ਤੀਸਰਾ ਬਚਨ ਕਹਿੰਦੇ ਆ, ਮਹਾਰਾਜ ਕਹਿੰਦੇ ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲ ਵਿਖ ਪਾਪ ਦੋਖ ਲੈ ਜਾਵੈ। ਗੁਰੂ ਦਾ ਉਪਦੇਸ਼ ਜਪੇ ਭਾਵ ਨਿਤਨੇਮ ਕਰੇ। ਮਹਾਰਾਜ ਦੇ ਬਚਨਾਂ ਨੂੰ ਆਪਣੇ ਜੀਵਨ ਵਿੱਚ ਪੜ੍ਹੇ, ਮੈਂ ਹੈਰਾਨ ਹੋ ਗਿਆ। ਅਸੀਂ ਪਿਛਲੇ 2-3 ਹਫ਼ਤੇ ਤੋਂ ਜਪਜੀ ਸਾਹਿਬ ਦੀ ਸੰਥਿਆ ਕਰ ਰਹੇ ਹਾਂ। ਉਹ ਸੰਥਿਆ ਨੂੰ ਜਪਜੀ ਸਾਹਿਬ ਦਾ ਪਾਠ ਕਰਦੇ ਸਾਨੂੰ 1 ਘੰਟੇ ਦਾ ਟਾਈਮ ਲੱਗਦਾ, 1 ਘੰਟੇ ਦਾ ਪਾਠ ਸਮਝ ਕੇ ਕਰਨਾ, ਸ਼ੁੱਧ ਕਰਨਾ। ਉੱਥੇ ਬੀਬੀਆਂ ਨੇ ਇੱਕ ਗੱਲ ਕਹੀ, ਕਹਿੰਦੀ ਅਸੀਂ 10 ਮਿੰਟ 'ਚ ਰੋਜ਼ ਜਪਜੀ ਸਾਹਿਬ ਦਾ ਪਾਠ ਕਰ ਲੈਂਦੀ ਹਾਂ। ਅਸੀਂ ਵੀ ਕਰ ਲੈਂਦੇ ਹਾਂ, ਅਸੀਂ ਸੋਚਦੇ ਮੇਰਾ ਨਿਤਨੇਮ ਹੋ ਗਿਆ। ਮੈਂ ਨਹੀਂ ਕਹਿੰਦਾ 1 ਘੰਟਾ ਲਾਓ, ਜਿੰਨਾ ਵੀ ਟਾਈਮ ਲੱਗੇ ਗੁਰਬਾਣੀ ਨੂੰ ਪਿਆਰ ਸਹਿਤ ਪੜ੍ਹਨਾ, ਉਹਨੂੰ ਛੇਤੀ ਮੁਕਾਉਣਾ ਨਹੀਂ ਜੀ। ਉਚਾਰਨ ਕਰਿਓ ਸਤਨਾਮ, ਉੱਚੀ ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ। ਇਹਦਾ ਮਤਲਬ ਤੁਸੀਂ, ਤੁਹਾਨੂੰ ਗੱਲ ਸਮਝ ਆ ਰਹੀ ਹੈ, ਤੁਸੀਂ ਹਾਂ ਕਰ ਰਹੇ ਹੋ। 20 ਮਿੰਟ ਲੱਗ ਜਾਣ, ਅੱਧਾ ਘੰਟਾ ਲੱਗ ਜਾਵੇ, ਪਾਠ ਨੂੰ ਇੰਨੇ ਪਿਆਰ ਨਾਲ ਕਰਨਾ ਜਿਵੇਂ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਦੇ ਹਾਂ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲ ਵਿਖ ਪਾਪ ਦੋਖ ਲੈ ਜਾਵੇ। ਗੁਰੂ ਰਾਮਦਾਸ ਮਹਾਰਾਜ ਦੇ ਸ਼ਬਦ ਦੀ ਗੱਲ ਕਰ ਰਹੇ ਹਾਂ, ਵੱਖਰੀ ਗੱਲ ਹੈ। ਅਸੀਂ ਇੱਥੇ ਆਪਣੇ ਆਪ ਨੂੰ ਜਿਹੜਾ ਮਰਜ਼ੀ ਸਿੱਖ ਕਹੀ ਜਾਈਏ, ਭਾਵੇਂ ਅਸੀਂ ਬੇਸਿਕ ਆਫ ਸਿੱਖੀਜ਼ਮ ਨੂੰ ਨਹੀਂ ਸਮਝਦੇ, ਕਿਉਂਕਿ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ, ਡੈਮੋਕ੍ਰੇਸੀ ਆ। ਉਹ ਇੱਥੇ ਆਣ ਕੇ ਮੁਸਲਮਾਨ ਵੀ ਕਹੇ ਮੈਂ ਸਿੱਖ ਹਾਂ, ਅਸੀਂ ਥੋੜ੍ਹੀ ਕਹਿ ਸਕਦੇ ਸਿੱਖ ਨਹੀਂ, ਕਿਉਂਕਿ ਅਸੀਂ ਆਪ ਸਿੱਖ ਨਹੀਂ। ਅੰਗਰੇਜ਼ਾਂ ਨਾਲ ਗੱਲ ਚੱਲ ਰਹੀ ਸੀ ਤੇ ਉਹਨੇ ਮੈਨੂੰ ਮਖਾਓ 'ਚ ਇਹ ਗੱਲ ਕਹੀ, ਗੋਰੇ ਸਨ ਅਮੈਰੀਕਾ ਦੇ ਜਿਹੜੇ ਜੋਗੀ ਨਾਲ ਆਉਂਦੇ ਆ, ਤੇ ਮੈਨੂੰ ਕਹਿੰਦਾ ਵੀ ਸਿੱਖ ਕਿੰਨੀ ਤਰ੍ਹਾਂ ਦੇ ਹੁੰਦੇ ਆ? ਅੰਗਰੇਜ਼ ਪੁੱਛਦਾ, ਮੈਂ ਕਿਹਾ ਸਿੱਖ ਤੇ ਇੱਕੋ ਤਰ੍ਹਾਂ ਦਾ ਹੁੰਦਾ, ਸਿੱਖ ਸਿੱਖ ਹੀ ਹੁੰਦਾ। ਉਹ ਕਹਿੰਦਾ ਨਹੀਂ, ਕਹਿੰਦਾ ਸਾਡੇ ਅਮਰੀਕਾ 'ਚ 4 ਤਰ੍ਹਾਂ ਦੇ ਆ, ਕਹਿੰਦਾ ਤੁਹਾਡੇ ਇੱਥੇ 5 ਤਰ੍ਹਾਂ ਦੇ ਆ। ਮੈਂ ਕਿਹਾ ਅਮਰੀਕਾ 'ਚ 4 ਤਰ੍ਹਾਂ ਦੇ ਕਿਵੇਂ ਦੇ? ਇੰਡੀਆ 'ਚ? ਕਹਿੰਦਾ ਸਾਡੇ ਪਹਿਲੋਂ ਆ ਜਿਹੜੇ ਕਕਾਰਾਂ ਦੀ ਧਾਰਨਾ ਕੀਤੀ ਹੋਈ ਆ,
ਸਾਬਤ ਸੂਰਤ ਹੈ, ਬਾਣੀ ਪੜ੍ਹਦੇ ਨੇ, ਗੁਰੂ ਨਾਲ ਜੁੜੇ ਹੋਏ ਨੇ। ਕਹਿੰਦਾ ਇੱਕ ਉਹ ਕਹਿੰਦੇ ਅਸੀਂ ਸਿੱਖ ਹਾਂ, ਦੂਸਰੇ ਨੰਬਰ ਤੇ ਉਹ ਸਿੱਖ ਆ ਜਿਹਨਾਂ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ ਪਰ ਕੇਸ ਰੱਖੇ ਹੋਏ ਆ, ਦਸਤਾਰ ਰੱਖੀ ਹੋਈ ਆ, ਗੁਰਦੁਆਰੇ ਆਉਂਦੇ ਸੇਵਾ ਕਰਦੇ ਆ। ਤੀਸਰੇ ਉਹ ਸਿੱਖ ਆ ਜਿਹਨਾਂ ਨੇ ਦਸਤਾਰ ਤੇ ਰੱਖੀ ਹੋਈ ਆ ਪਰ ਕੇਸ ਨਹੀਂ ਰੱਖੇ ਹੋਏ। ਚੌਥੇ ਉਹ ਸਿੱਖ ਆ ਜਿਹਨਾਂ ਨੇ ਦਸਤਾਰ ਵੀ ਨਹੀਂ ਰੱਖੀ ਹੋਈ, ਕੇਸ ਵੀ ਨਹੀਂ ਰੱਖੇ ਹੋਏ, ਉਹ ਕਹਿੰਦੇ ਅਸੀਂ ਸਿੱਖ ਆ। ਤੇ ਮੈਂ ਕਿਹਾ ਤੁਹਾਡੇ ਚਾਰ ਤਰ੍ਹਾਂ ਦੇ ਹੋ ਗਏ, ਇੰਡੀਆ ਚ ਪੰਜਵੇਂ ਤਰ੍ਹਾਂ ਦੇ ਕਿਵੇਂ ਹੋ ਗਏ? ਕਹਿਣ ਲੱਗਾ ਪੰਜਵਾਂ ਇੱਕ ਆਸ਼ੂਤੋਸ਼ ਵਰਗਾ, ਨੂਰਮੈਲੀਏ ਵਰਗਾ, ਪਨਿਹਾਰੇ ਵਰਗਾ ਤੇ ਰਾਧਾ ਸਵਾਮੀ ਵਰਗਾ ਗੁਰੂ ਜਿਹੜਾ ਬੈਠਾ ਹੈ ਉਹ ਵੀ ਕਹਿੰਦਾ ਮੈਂ ਸਿੱਖ ਆ, ਵੈਸੇ ਗੁਰੂ ਬਣ ਗਿਆ, ਪਖੰਡੀ ਹੈ। ਹੁਣ ਇਹ ਪੰਜ ਤਰ੍ਹਾਂ ਦੇ ਵਿੱਚੋਂ ਤੁਸੀਂ ਦੇਖਣਾ ਹੈ ਗੁਰੂ ਦੀ ਦ੍ਰਿਸ਼ਟੀ ਵਿੱਚ ਕਿਹੜਾ ਸਿੱਖ ਪ੍ਰਵਾਨ ਆ। ਇਹ ਬਾਹਰੀ ਸਰੂਪ ਦੀ ਗੱਲ ਹੋ ਰਹੀ ਹੈ, ਅੰਦਰ ਦੇ ਰੂਪ ਵਿੱਚ ਅੰਮ੍ਰਿਤ ਪਾਨ ਕਰਕੇ ਉਹ ਮਰਿਆਦਾ ਵਿੱਚ ਨਹੀਂ ਹੈ ਤੇ ਉਹ ਵੀ ਗੁਰੂ ਦਾ ਸਿੱਖ ਕਹਿਲਾਉਣ ਦਾ ਅਧਿਕਾਰੀ ਨਹੀਂ ਹੈ। ਸਤਿਗੁਰੂ ਕਹਿੰਦੇ ਮੈਨੂੰ ਰਹਿਤ ਚੰਗੀ ਲੱਗਦੀ, ਤੂੰ ਚੰਗਾ ਨਹੀਂ ਲੱਗਦਾ, ਇਹ ਗੱਲਾਂ ਸਤਿਗੁਰੂ ਕਹਿਣ ਲੱਗੇ। ਫਿਰ ਗੁਰੂ ਦੀ ਬਾਣੀ ਨੂੰ ਪਿਆਰ ਸਹਿਤ ਪੜ੍ਹੇ। ਦੇਖੋ ਤਿੰਨ ਗੱਲਾਂ ਦੀ ਮੈਂ ਤੁਹਾਡੇ ਨਾਲ ਬਚਨ ਕੀਤੇ ਨੇ, ਇੱਕ ਅੰਮ੍ਰਿਤ ਵੇਲੇ ਦੀ ਗੱਲ ਕੀਤੀ ਹੈ, ਇੱਕ ਅੰਮ੍ਰਿਤ ਨਾਮ ਦੀ ਗੱਲ ਕੀਤੀ ਹੈ, ਇੱਕ ਨਿਤਨੇਮ ਦੀ ਗੱਲ ਕੀਤੀ ਹੈ। ਬਾਣੀ ਵੀ ਅੰਮ੍ਰਿਤ ਹੈ, ਇਹ ਤਿੰਨ ਅੰਮ੍ਰਿਤ ਹੋ ਗਏ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲ ਵਿਖ ਪਾਪ ਦੋਖ ਲੈ ਜਾਵੈ। ਕਿਲ ਵਿਖ ਪਾਪ ਅੰਦਰੋਂ ਮੈਲ ਧੋ ਲਏ, ਜੋ ਕੁਝ ਕੱਲ ਕੀਤਾ ਸੀ, ਮਾੜਾ ਕੀਤਾ ਸੀ, ਉਹ ਗੁਰੂ ਦੇ ਸ਼ਬਦ ਨਾਲ ਅੰਦਰੋਂ ਧੋ ਲਏ। ਵੀ ਮੇਰਾ ਗੁਰੂ ਇਹ ਬਾਣੀ ਕਹਿ ਰਿਹਾ ਭਰੀਏ, ਮਤ ਪਾਪਾਂ ਕੇ ਸੰਗ ਉਹ ਧੋਪੈ ਨਾਵੈ ਕੈ ਰੰਗ। ਵੀ ਮੇਰਾ ਸਤਿਗੁਰੂ ਇਹ ਕਹਿੰਦਾ ਮੈਂ ਇਹ ਕਰਨਾ। ਅਜੇ ਅਸੀਂ ਇੱਥੋਂ ਤੱਕ ਬਹੁਤ ਘੱਟ ਸਿੱਖ ਪਹੁੰਚੇ ਹਾਂ, ਅਜੇ ਤੱਕ ਤੇ ਭਾਵੇਂ 40 ਸਾਲ ਸਾਨੂੰ ਗਲਤੀਆਂ ਕਰਦੇ ਹੋ ਗਏ, ਅਸੀਂ ਕਹਿੰਦੇ ਮਰਿਆਦਾ ਹੀ ਇਹੋ ਹੈ 40 ਸਾਲ ਗਲਤੀ ਕਰਕੇ। ਬਾਬਾ ਅਮਰਦਾਸ ਜੀ 62 ਸਾਲ ਦੀ ਉਮਰ ਵਿੱਚ ਆਣ ਕੇ ਗੁਰੂ ਅੰਗਦ ਦੇਵ ਦੀ ਸ਼ਰਨ ਚ ਆਏ, ਨਿਗੁਰੇ ਰਹੇ ਤੇ 62 ਸਾਲ ਦੀ ਉਮਰ ਵਿੱਚ ਬੜੀ ਦਲੇਰੀ ਦੀ ਗੱਲ ਹੈ ਉਹਨਾਂ ਨੇ ਇੰਨੀ ਗੱਲ ਕਹੀ ਵੀ ਮੈਂ ਜੋ ਕੁਝ ਅੱਜ ਤੱਕ ਕੀਤਾ ਗਲਤੀ ਕੀਤਾ, ਮੈਨੂੰ ਹੁਣ ਸਹੀ ਰਸਤਾ ਦਿਓ। ਬਜ਼ੁਰਗ ਕਦੇ ਮੰਨਣ ਲਈ ਤਿਆਰ ਨਹੀਂ ਹੁੰਦੇ ਵੀ ਮੈਂ ਗਲਤ ਕੀਤਾ ਹੈ, ਇਹ ਬਜ਼ੁਰਗੀ ਦਾ ਇੱਕ ਔਗਣ ਹੈ। ਬਜ਼ੁਰਗੀ ਦਾ ਗੁਣ ਇਹ ਹੈ ਕਿ ਬਜ਼ੁਰਗੀ ਕੋਲ ਨੌਲੇਜ ਬਹੁਤ ਹੈ, ਤਜਰਬਾ ਬਹੁਤ ਹੈ, ਪਰ ਨਾਲ ਨੈਗੇਟਿਵ ਇਹ ਹੈ ਵੀ ਹੰਕਾਰ ਵੀ ਬਹੁਤ ਆ। ਉਹ ਕਹਿੰਦਾ ਹੁਣ ਛੋਟੇ ਜਿਹੇ ਬੱਚੇ ਕੋਲੋਂ ਮੈਂ ਸਿੱਖਣਾ ਵੀ ਸਿੱਖੀ ਕਿਵੇਂ ਕਮਾਉਣੀ ਆ। ਖੈਰ ਮਹਾਰਾਜ ਕਹਿਣ ਲੱਗੇ ਇਹ ਤਿੰਨ ਅੰਮ੍ਰਿਤ ਹੋ ਗਏ, ਇਹ ਅਸੀਂ ਜੇ ਅਸੀਂ ਪੰਜਾਂ ਪਿਆਰਿਆਂ ਕੋਲ ਅੰਮ੍ਰਿਤ ਪਾਨ ਨਹੀਂ ਕਰਦੇ, ਘੱਟ ਤੋਂ ਘੱਟ ਪਹਿਲੋ ਇਹਨਾਂ ਤਿੰਨਾਂ ਦੀ ਮਰਿਆਦਾ ਰੱਖੀਏ। ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਨਾਮ ਜਪਣਾ, ਅੰਮ੍ਰਿਤ ਨਿਤਨੇਮ ਕਰਨਾ। ਫਿਰ ਸਤਿਗੁਰੂ ਕਹਿਣ ਲੱਗੇ ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਇੱਥੇ ਫਿਰ ਹੁਣ ਨਿਤਨੇਮ ਕੀ ਅਸੀਂ ਦਿਨ ਚੜ੍ਹੇ ਕਰੀਏ, 12 ਵਜੇ ਕਰੀਏ? ਨਹੀਂ, ਇਹਦਾ ਭਾਵ ਸੀ ਜਦੋਂ ਆਪਣੇ ਕੰਮ ਕਾਜ ਵਿੱਚ ਜੁੜ ਜਾਵੇਂ, ਜਦੋਂ ਆਪਣੀ ਕਿਰਤ ਵਿਰਤ ਕਰੇ, ਤੈਨੂੰ ਆਪਣੇ ਗੁਰੂ ਦਾ ਹੁਕਮ ਚੇਤੇ ਰਹੇ ਵੀ ਮੈਂ ਕਿਸੇ ਦਾ ਹੱਕ ਨਹੀਂ ਮਾਰਨਾ। ਉਚਾਰਨ ਕਰਿਓ ਸਤਨਾਮ ਸ੍ਰੀ ਵਾਹਿਗੁਰੂ। ਗੁਰਬਾਣੀ ਗਾਵੇ ਦਾ ਮਤਲਬ ਸੀ ਗੁਰੂ ਦੇ ਬਚਨਾਂ ਦੀ ਕਮਾਈ ਕਰੇ, ਵੀ ਮੈਂ ਕਿਸੇ ਦਾ ਹੱਕ ਨਹੀਂ ਮਾਰਨਾ ਆਪਣੀ ਕਿਰਤ ਦੇ ਵਿੱਚ। ਦੂਸਰਾ ਬਚਨ, ਮੈਂ ਕਿਸੇ ਨਾਲ ਝੂਠ ਨਹੀਂ ਬੋਲਣਾ। ਵੈਸੇ ਕਹਿੰਦੇ ਕਾਰੋਬਾਰ ਝੂਠ ਤੋਂ ਬਿਨਾਂ ਚੱਲਦੇ ਨਹੀਂ, ਪਰ ਜੇ ਤੁਸੀਂ ਸੱਚ ਤੇ ਟਿਕ ਗਏ ਦੁਨੀਆਂ ਭਰੋਸਾ ਕਰੇਗੀ ਵੀ ਇਹ ਬੰਦਾ ਝੂਠ ਨਹੀਂ ਬੋਲਦਾ। ਮਹਾਰਾਜ ਨੇ ਤਾਂ ਸਾਨੂੰ ਕਿਹਾ, ਮਹਾਰਾਜ ਗੁਰੂ ਨਾਨਕ ਸਾਹਿਬ ਸਾਨੂੰ ਦੱਸਦੇ ਆ ਮੋਦੀਖਾਨੇ ਵਿੱਚ ਬਹਿ ਕੇ, ਜਿਹੜਾ ਫੋਰ ਡਿਪਾਰਟਮੈਂਟ ਆ ਹਿੰਦੁਸਤਾਨ ਚ ਬਹੁਤ ਕਰਪਟ ਮੰਨਿਆ ਜਾਂਦਾ, ਤੁਸੀਂ ਹਰ ਸਾਲ ਕੋਈ ਨਾ ਕੋਈ ਸਕੈਂਡਲ ਇਹਦਾ ਦੇਖਦੇ ਹੋ। ਗੁਰੂ ਨਾਨਕ ਸਾਹਿਬ ਕੋਲ ਜਿਹੜੀ ਪੋਸਟ ਹੈ ਨਾ, ਉਸ ਸਮੇਂ ਦੇ ਫੂਡ ਮਿਨਿਸਟਰ ਦੀ ਹੈ ਮੋਦੀਖਾਨੇ ਦੀ, ਸਾਰੀ ਫੌਜ ਉੱਥੋਂ ਰਾਸ਼ਨ ਲੈਂਦੀ ਆ, ਸਾਰੇ ਲੋਕ ਰਾਸ਼ਨ ਲੈਂਦੇ ਆ, ਸਰਕਾਰੀ ਅਨਾਜ ਦਾ ਭੰਡਾਰ ਆ, ਉੱਥੇ ਬੈਠੇ ਹੋਏ ਗੁਰੂ ਨਾਨਕ ਸਾਹਿਬ ਮਹਾਰਾਜ ਸੱਚ ਬੋਲਦੇ ਆ, ਵੰਡ ਕੇ ਛਕਦੇ ਆ, ਦੂਜਿਆਂ ਦੀ ਮਦਦ ਕਰਦੇ ਆ। ਮੈਂ ਇੱਕ ਵਿਦਵਾਨ ਦਾ ਪੜ੍ਹ ਰਿਹਾ ਸੀ ਕਥਨ ਨੂੰ, ਉਹ ਕਹਿੰਦਾ ਵੀ ਗੁਰੂ ਨਾਨਕ ਸਾਹਿਬ ਦੇ ਸੁਲਤਾਨਪੁਰ ਆਉਣ ਤੋਂ ਪਹਿਲਾਂ ਨਾ ਲੋਕੀ ਭੁੱਖੇ ਵੀ ਮਰਦੇ ਸਨ, ਕਈ ਲੋਕ ਗਰੀਬ ਲੋਕ, ਪਰ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਮੋਦੀ ਬਣ ਗਏ ਨਾ, ਕਿਸੇ ਦੇ ਘਰ ਰਾਸ਼ਨ ਨਹੀਂ ਸੀ ਗਰੀਬ ਦੇ ਘਰ, ਤੇ ਉਹਨੇ ਸ਼ਰਮ ਦੇ ਮਾਰਿਆਂ ਫਿਰ ਵੀ ਜਾ ਕੇ ਗੁਰੂ ਨਾਨਕ ਜੀ ਨੂੰ ਕਿਹਾ ਵੀ ਬਾਬਾ ਥੋੜਾ ਉਧਾਰ ਦੇ ਦੇ, ਬੱਚੇ ਰੋਟੀ ਤੋਂ ਬਿਨਾਂ ਵਿਲਕਦੇ ਪਏ ਨੇ, ਘਰ ਖਾਣ ਨੂੰ ਕੁਝ ਨਹੀਂ, ਤੇ ਜੇ ਤਰਸ ਕਰੇ ਤੇ 2 ਕਿਲੋ ਆਟਾ ਦੇ ਦੇ ਨਾ ਮੈਨੂੰ। ਬਾਬਾ ਨਾਨਕ ਕਹਿੰਦਾ ਵੀ ਆ ਜਿੰਨਾ ਕੁਝ ਆ ਮੇਰੇ ਰੱਬ ਦਾ ਆ, ਜਿਹੜਾ ਰੱਬ ਦਾ ਆ ਉਹ ਤੇਰਾ ਵੀ ਆ। ਇਹ ਗੱਲ ਦੀ ਭਾਵਨਾ ਜਦੋਂ ਸਾਡੇ ਮਨ ਚ ਆ ਗਈ ਨਾ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਰੱਬ ਦੇ ਦਿੱਤੇ ਵਿੱਚੋਂ ਜ਼ਰੂਰ ਫਿਰ ਵੰਡ ਕੇ ਛਕਾਂਗੇ, ਜਿੰਨਾ ਚਿਰ ਮੈਂ ਤੇ ਮੇਰੀ ਹੈ ਉਨਾ ਚਿਰ ਅਸੀਂ ਕਿਸੇ ਨਾਲ ਵੰਡਦੇ ਨਹੀਂ ਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਦੀ ਝੋਲੀ ਰਾਸ਼ਨ ਨਾਲ ਭਰ ਦਿੱਤੀ, ਤੇ ਨਾਲ ਇੱਕ ਬਚਨ ਕਿਹਾ, ਕਹਿ ਲੱਗੇ ਭਲਿਆ ਇਹ ਸ਼ਹਿਰ ਵਿੱਚ ਕੋਈ ਹੋਰ ਵੀ ਭੁੱਖਾ ਹੈ ਤੇ ਇਹਨੂੰ ਭੇਜ ਦੇਈਂ, ਇੱਥੋਂ ਗੁਰੂ ਨਾਨਕ ਦੇ ਹੁੰਦਿਆਂ ਕੋਈ ਭੁੱਖਾ ਨਹੀਂ ਰਹੇਗਾ।
ਇਹ ਪਹਿਲਾ ਕੰਮ ਸੀ। ਕਿਰਤ ਵਿੱਚ ਰਹਿੰਦੇ ਅਸੀਂ, ਕਹਿੰਦੇ ਝੂਠ ਤੋਂ ਬਿਨਾਂ ਕੰਮ ਨਹੀਂ ਚੱਲਦਾ। ਮਹਾਰਾਜ ਕਹਿੰਦੇ ਕਿਰਤ ਦੇ ਵਿੱਚ ਸੱਚ ਬੋਲਣਾ ਇਹ ਗੁਰੂ ਦਾ ਉਪਦੇਸ਼ ਆ, ਫਿਰ ਵੰਡ ਕੇ ਛਕਣਾ ਇਹ ਗੁਰੂ ਦੇ ਬਚਨ ਕਮਾਉਣੇ ਆ। ਇਹਨਾਂ ਚੀਜ਼ਾਂ ਤੋਂ ਅਸੀਂ ਨਿੱਕੇ ਨਿੱਕੇ ਗੁਣਾਂ ਤੋਂ ਅੱਜ ਅਸੀਂ ਡਰ ਰਹੇ ਹਾਂ, ਜਦਕਿ ਇਹ ਚੰਗੇ ਗੁਣ ਆ। ਔਰ ਮੈਨੂੰ ਕਹਿਣ ਚ ਕੋਈ ਅਤਕਥਨੀ ਨਹੀਂ, ਜਿਨ੍ਹਾਂ ਨੇ ਅਜੇ ਸਿੱਖੀ ਦਾ ਸਰੂਪ ਧਾਰਨ ਨਹੀਂ ਕੀਤਾ ਸਾਡੇ ਵਿੱਚੋਂ, ਉਹਨਾਂ ਵਿੱਚ ਇਹ ਗੁਣ ਹੈ ਨੇ, ਬਿਨਾਂ ਸ਼ੱਕ ਹੈ ਨੇ। ਸਾਡੇ ਵਿੱਚੋਂ ਬਹੁਤ ਸਾਰੇ ਬੈਠੇ ਹੋਵਾਂਗੇ ਜਿਨ੍ਹਾਂ ਕੋਲ ਇੱਕ ਗੁਣ ਹੈ ਕਿ ਅਸੀਂ ਆਪਣੀ ਅਰਨਿੰਗ ਨੂੰ ਸ਼ੇਅਰ ਕਰਕੇ ਖਾਂਦੇ ਹਾਂ ਦੂਸਰਿਆਂ ਨਾਲ। ਅਸੀਂ ਕਈ ਸਾਡੇ ਵਿੱਚੋਂ ਕੋਈ ਇਹੋ ਜਿਹੇ ਵੀ ਨੇ ਜਿਹੜੇ ਸੱਚ ਬੋਲਦੇ ਨੇ, ਸਾਡੇ ਵਿੱਚੋਂ ਕੋਈ ਇਹੋ ਜਿਹੇ ਵੀ ਨੇ ਜਿਹੜੇ ਦੂਸਰਿਆਂ ਦਾ ਭਲਾ ਕਰਦੇ ਨੇ, ਪਰ ਉਹਦਾ ਸਾਡੀ ਪੰਥਕ ਤੌਰ ਤੇ ਉਹਦਾ ਸਾਨੂੰ ਕੋਈ ਲਾਭ ਨਹੀਂ ਹੋ ਰਿਹਾ, ਜਿਹੜਾ ਇੰਡੀਵਿਜੁਅਲੀ ਕਰ ਰਹੇ ਹਾਂ। ਹੁਣ ਉਹਦਾ ਕਾਰਨ ਇਹ ਸਮਝ ਲੈਣਾ ਵੀ ਦੁਕਾਨ ਤੇ ਬਹੁਤ ਚੰਗੀ ਆ, ਸੌਦਾ ਵੀ ਖਰਾ ਆ, ਪਰ ਉਹ ਦੁਕਾਨ ਦੇ ਬਾਹਰ ਕੋਈ ਬੋਰਡ ਨਹੀਂ ਲੱਗਾ ਵੀ ਇਹ ਦੁਕਾਨ ਕਿਹਦੀ ਆ। ਅੱਜ ਸਭ ਤੋਂ ਪਹਿਲਾਂ ਜਿਹੜੀ ਐਡਵਰਟਾਈਜ਼ਮੈਂਟ ਹੁੰਦੀ ਆ ਉਹ ਨੇਮ ਦੀ ਹੁੰਦੀ ਹੈ, ਕੁਆਲਿਟੀ ਬਾਅਦ ਚ ਦੇਖੀ ਜਾਂਦੀ ਹੈ। ਸਾਡੇ ਕੋਲ ਚੰਗੇ ਗੁਣ ਤਾਂ ਹੈ ਨੇ, ਪਰ ਬਾਹਰ ਸਾਡੇ ਨਾਮ ਨੇ ਵੀ ਇਹ ਕਿਹਦਾ ਸਿੱਖਿਆ, ਗੁਰੂ ਨਾਨਕ ਦਾ ਸਿੱਖਿਆ, ਹਿੰਦੂ ਹੈ, ਮੁਸਲਮਾਨ ਹੈ, ਕੌਣ ਆ। ਦੂਸਰੇ ਬੰਨੇ ਮੁਸ਼ਕਿਲ ਦੀ ਗੱਲ ਇਹ ਬਣੀ ਹੋਈ ਹੈ, ਦੁਕਾਨ ਦਾ ਨਾਮ ਤੇ ਹੈ, ਦੁਕਾਨ ਦੇ ਅੰਦਰ ਗੁਣ ਕੋਈ ਨਹੀਂ। ਸਰੂਪ ਤਾਂ ਹੈ, ਉਹ ਸਰੂਪ ਜਿਹੜਾ ਕਿਸੇ ਨਾ ਕਿਸੇ ਬਾਬੇ ਦੇ ਪੈਰਾਂ ਵਿੱਚ ਡਿੱਗਾ ਹੋਇਆ, ਉਹ ਕਿਸੇ ਪੰਡਿਤ ਕੋਲ ਚਲਿਆ ਜਾਂਦਾ, ਉਹ ਕਿਤੇ ਨਾ ਕਿਤੇ ਫਿਰ ਰਿਹਾ, ਭਟਕ ਰਿਹਾ। ਸਰੂਪ ਹੈ ਪਰ ਗੁਣ ਕੋਈ ਨਹੀਂ, ਉਹ ਵੀ ਮੁਸ਼ਕਿਲ ਆ। ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਤੇਰੇ ਅੰਦਰ ਜਦੋਂ ਗੁਣ ਪ੍ਰਗਟ ਹੋਣ, ਗੁਰੂ ਦੀ ਬਾਣੀ ਦੇ ਨਾਲ ਉਹਨਾਂ ਗੁਣਾਂ ਦਾ ਖਿਆਲ ਰੱਖੀ, ਸਰਬੱਤ ਦਾ ਭਲਾ ਹੋਵੇ। ਇਸੇ ਕਰਕੇ ਅਸੀਂ ਕਹਿੰਦੇ ਹਾਂ ਜਦੋਂ ਅਰਦਾਸ ਕਰਦੇ ਹਾਂ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਚੜ੍ਹਦੀ ਕਲਾ ਕਿਵੇਂ ਆਉਣੀ ਹੈ? ਮਹਾਰਾਜ ਕਹਿਣ ਲੱਗੇ ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਤੇ ਆਵੈ। ਗੁਰੂ ਦੀ ਬਾਣੀ ਦਾ ਅਭਿਆਸ ਕਰੇ ਪ੍ਰੈਕਟੀਕਲ ਲਾਈਫ ਚ। ਗੁਰੂ ਨੇ ਕਿਹਾ ਸੀ ਸਵੇਰੇ ਵੀ ਝੂਠ ਨੀ ਬੋਲਣਾ ਤੇ ਮੈਂ ਬੋਲੀ ਜਾ ਰਿਹਾ। ਗੁਰੂ ਨੇ ਕਿਹਾ ਸੀ ਨਿਮਰਤਾ ਚ ਰਹਿਣਾ, ਮੈਂ ਹੰਕਾਰੀ ਹੋ ਗਿਆ। ਗੁਰੂ ਨੇ ਕਿਹਾ ਸੀ ਨਿੰਦਾ ਭਲੀ ਕਿਸੇ ਕਿ ਨਾ ਹੀ, ਮੈਂ ਸਾਰੀ ਦਿਹਾੜੀ ਕਰ ਰਿਹਾ। ਇਹ ਚੜ੍ਹੇ ਦਿਵਸ ਗੁਰਬਾਣੀ ਗਾਵੈ। ਮੈਨੂੰ ਖਿਮਾ ਕਰਨਾ ਜੀ, ਅਰਥ ਤੁਹਾਨੂੰ ਕੁਝ ਹੋਰ ਸਮਝ ਆਏ ਹੋਣ। ਨਿਤਨੇਮ ਕਰ ਲਿਆ, ਉਪਦੇਸ਼ ਗੁਰੂ ਦਾ ਦ੍ਰਿੜ ਕਰ ਲਿਆ, ਹੁਣ ਉਸ ਉਪਦੇਸ਼ ਦੀ ਕਮਾਈ ਕਰਨੀ ਹੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ ਸੋ ਗੁਰ ਸਿੱਖ ਗੁਰੂ ਮਨ ਭਾਵੈ। ਪਹਿਲੋਂ ਇਹ ਸ਼ਰਤਾਂ ਕਰ ਲਓ। ਸਾਸ ਗਿਰਾਸ ਇਹ ਨਹੀਂ ਵੀ ਜੋਗੀਆਂ ਨੂੰ ਲੰਬੇ ਲੰਬੇ ਸਾਹ ਵੱਖਰੇ ਵੱਖਰੇ ਤਰ੍ਹਾਂ ਦੇ ਲੈ ਲਏ। ਸਾਸ ਗਿਰਾਸ ਦਾ ਭਾਵ ਹੈ ਹਰ ਘੜੀ ਵਾਹਿਗੁਰੂ ਦੀ ਹਜ਼ੂਰੀ ਵਿੱਚ ਰਹਿਣਾ, ਵਾਹਿਗੁਰੂ ਨੂੰ ਅੰਗ ਸੰਗ ਸਮਝਣਾ। ਕਦੇ ਜ਼ਿੰਦਗੀ ਚ ਇਹ ਗੱਲ ਕਮਾ ਕੇ ਦੇਖ ਲੈਣੀ ਪ੍ਰੈਕਟੀਕਲ ਰੂਪ ਚ। ਬੜੇ ਦੁਖੀ ਹੋਵੋ, ਚਿੰਤਿਤ ਹੋਵੋ, ਇੰਨੀ ਗੱਲ ਸਮਝ ਲੈਣੀ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਨਾਲ ਨੇ। ਇੰਨੀ ਗੱਲ ਦਾ ਅਹਿਸਾਸ ਤੁਹਾਨੂੰ ਚੜ੍ਹਦੀ ਕਲਾ ਦੇ ਦੇਵੇਗਾ। ਉਚਾਰਨ ਕਰਿਓ ਸਤਨਾਮ ਵਾਹਿਗੁਰੂ, ਇਹਦਾ ਹੀ ਕਹਿ ਲੈਣਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਨਾਲ ਨੇ, ਸਤਿਗੁਰੂ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰਾ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ ਅਹਿਸਾਸ ਆ। ਦੁੱਖ ਦੀ ਘੜੀ ਚ ਕੋਈ ਆਮ ਹੀ ਬੰਦਾ ਸਾਡੇ ਨਾਲ ਆਣ ਕੇ ਖਲੋ ਜਾਏ, ਅਸੀਂ ਕਹਿੰਦੇ ਚਲੋ ਇੱਕ ਬੰਦਾ ਤੇ ਖਲੋਤਾ, ਪਰ ਜਿਹਦੇ ਨਾਲ ਜਿਹਦਾ ਗੁਰੂ ਖਲੋਤਾ ਹੋਵੇ, ਮਹਾਰਾਜ ਕਹਿੰਦੇ ਉਹ ਚੜ੍ਹਦੀ ਕਲਾ ਚ ਹੁੰਦਾ ਆ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ ਸੋ ਗੁਰ ਸਿੱਖ ਗੁਰੂ ਮਨ ਭਾਵੈ। ਇੰਨੇ ਕੰਮ ਪਹਿਲੋਂ ਕਰਨੇ ਪੈਣੇ ਇੱਕ ਸਾਲ ਤੱਕ, ਤੁਹਾਨੂੰ ਇੱਕ ਸਾਲ ਹੁਣ ਤੋਂ ਸ਼ੁਰੂ ਹੋ ਕੇ ਆਉਂਦੀ ਵਿਸਾਖੀ ਤੱਕ ਅੰਮ੍ਰਿਤ ਵੇਲੇ ਉੱਠਣਾ, ਵਾਹਿਗੁਰੂ ਗੁਰਮੰਤਰ ਦਾ ਸਿਮਰਨ ਕਰਨਾ, ਨਿਤਨੇਮ ਕਰਨਾ, ਆਪਣੀ ਕਿਰਤ ਵਿਰਤ ਵਿੱਚ ਰਹਿੰਦਿਆਂ ਹੋਇਆਂ ਸੱਚ ਦਾ ਪੱਲਾ ਨਾ ਛੱਡਣਾ, ਸਤਿਗੁਰੂ ਦੀ ਬਾਣੀ ਦਾ ਅਭਿਆਸ ਕਰਨਾ। ਮਹਾਰਾਜ ਕਹਿਣ ਲੱਗੇ ਫਿਰ ਸਿੱਖ ਜਦੋਂ ਇਹਨਾਂ ਬਚਨਾਂ ਤੇ ਚੱਲਦਾ ਨਾ, ਫਿਰ ਇੱਕ ਸਮਾਂ ਆ ਜਾਂਦਾ ਜਦੋਂ ਗੁਰੂ ਕਿਰਪਾ ਕਰਦਾ, ਅੰਦਰੋਂ ਆਵਾਜ਼ ਉੱਠਦੀ ਆ ਵੀ ਹੁਣ ਮੈਂ ਅੰਮ੍ਰਿਤਧਾਰੀ ਬਣ ਜਾਵਾਂ। ਉਚਾਰਨ ਕਰਿਓ ਸਤਨਾਮ ਸ੍ਰੀ ਵਾਹਿਗੁਰੂ। ਉੱਚੀ ਬੋਲਿਓ ਜੀ, ਸਤਨਾਮ ਸ੍ਰੀ ਵਾਹਿਗੁਰੂ। ਫਿਰ ਗੁਰੂ ਅੰਦਰ ਕਿਰਪਾ ਕਰਦਾ। ਮਹਾਰਾਜ ਨੇ ਅਗਲੇ ਤੋਂ ਕਈ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਜਿਸਨੂੰ ਦਿਆਲ ਹੋਵੇ ਮੇਰਾ ਸਵਾਮੀ, ਤਿਸ ਗੁਰ ਸਿੱਖ ਗੁਰ ਉਪਦੇਸ਼ ਸੁਣਾਵੈ। ਜਿਸ ਤੇ ਵਾਹਿਗੁਰੂ ਫਿਰ ਦਇਆ ਕਰਦਾ ਆ, ਉਹਦੇ ਹੋਣੀ ਹੈ ਜਿਹੜਾ ਰੋਜ਼ ਗੁਰੂ ਕੀ ਬਾਣੀ ਨਾਲ ਜੁੜ ਗਿਆ, ਅਰਦਾਸ ਕਰਦੇ ਜਦੋਂ ਬਾਣੀ ਪੜ੍ਹਦਾ। ਨਿਤਨੇਮ ਕਰੋਗੇ ਤੇ ਪੜ੍ਹੋਗੇ ਨਾ, ਸੁਰ ਨਰ ਮੁੰਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਇੱਕ ਵਾਰੀ ਸਾਰੇ ਪੜ੍ਹਦੀਏ, ਸਾਰੇ ਪੜ੍ਹੋਗੇ ਜੀ। ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ।
अमृत गुर ते पाया सो अमृत गुर ते पाया अमृत गुर ते पाया सो अमृत गुर ते पाया सुर नर मुन जाने अमृत खोज दे सुर नर मुन जाने अमृत खोज दे सो अमृत गुर ते पाया सो अमृत गुर ते पाया अमृत गुर ते पाया सो अमृत गुर ते पाया ਜਦੋਂ ਰੋਜ਼ ਪੜਾਂਗੇ ਜਦੋਂ ਨਿਤਨੇਮ ਦੀ ਬਾਣੀ ਆ ਗਈ ਫਿਰ ਮਨ ਚ ਸਵਾਲ ਤੇ ਉੱਠੇਗਾ ਵੀ ਕਿਹੜਾ ਅੰਮ੍ਰਿਤ ਆ ਜਿਹੜਾ ਗੁਰੂ ਕੋਲੋਂ ਮਿਲਦਾ ਜਿਹਨੂੰ ਸਾਰੇ ਤਰਸਦੇ ਆ ਹੁਣ ਜਿੱਥੋਂ ਤੱਕ ਰਹਿਤ ਦੀ ਗੱਲ ਆ ਉਹ ਸੁਖਮਣੀ ਸਾਹਿਬ ਦਾ ਪਾਠ ਤੁਸੀਂ ਕਰੋ ਮਹਾਰਾਜ ਕਹਿੰਦੇ ਇਹ ਖਾਲਸੇ ਦੀ ਰਹਿਤ ਆ ਮੈਂ ਇਸ ਕਰਕੇ ਅਜੇ ਰਹਿਤ ਨਾਮੇ ਵੱਲ ਨਹੀਂ ਆਇਆ ਵੀ ਗੁਰੂ ਗ੍ਰੰਥ ਸਾਹਿਬ ਜਿਹਨਾਂ ਮਹਾਰਾਜ ਨੂੰ ਅਸੀਂ ਮੱਥਾ ਟੇਕਿਆ ਉਹ ਰਹਿਤ ਖਾਲਸੇ ਦੀ ਰਹਿਤ ਆ ਕੋਈ ਵੱਖਰੀ ਨਹੀਂ ਹੈ ਮਹਾਰਾਜ ਕਹਿੰਦੇ ਸਿੱਖ ਦੀ ਰਹਿਤ ਕੀ ਆ ਮਿੱਥਿਆ ਨਾ ਹੀ ਰਸਨਾ ਪਰਸ ਮਿੱਥਿਆ ਕਹਿੰਦੇ ਨਾਸ਼ਵਾਨ ਝੂਠ ਜੀਵ ਨਾਲ ਝੂਠ ਨੂੰ ਸੁਹਾਵੇ ਵੀ ਨਾ ਝੂਠ ਨਾ ਬੋਲੇ ਮਿੱਥਿਆ ਨਾ ਹੀ ਰਸਨਾ ਪਰਸ ਕਰੇ ਕੀ ਮਨ ਮੈਂ ਪ੍ਰੀਤ ਨਿਰੰਜਨ ਦਰਸ ਮਨ ਵਿੱਚ ਵਾਹਿਗੁਰੂ ਦੇ ਦਰਸ਼ਨਾਂ ਦੀ ਇੱਛਾ ਹੋਵੇ ਮਿੱਥਿਆ ਨਾ ਹੀ ਰਸਨਾ ਪਰਸ ਮਨ ਮੈਂ ਪ੍ਰੀਤ ਨਿਰੰਜਨ ਦਰਸ ਪਰ ਤਰੈ ਰੂਪ ਨਾ ਪੇਖੈ ਨੇਤਰ ਸਾਧ ਕੀ ਟਹਿਲ ਸੰਤ ਸੰਗ ਹੇਤ ਆਪਣੇ ਆਪ ਨੂੰ ਵਿਕਾਰਾਂ ਤੋਂ ਬਚਾ ਕੇ ਰੱਖੇ ਗੁਰੂ ਕੇ ਸਿੱਖਾਂ ਦੀ ਸੰਗਤ ਕਰੇ ਖਾਲਸਾ ਪੰਥ ਦੀ ਸੇਵਾ ਕਰੇ ਸਾਰੇ ਸਿੱਖਾਂ ਦੀ ਬਿਨਾਂ ਕਿਸੇ ਵਿਤਕਰੇ ਦੇ ਫਿਰ ਕਹਿ ਲੱਗੇ ਕਰਨ ਨਾ ਸੁਣੈ ਕਾਹੂ ਕੀ ਨਿੰਦਾ ਕੋਸ਼ਿਸ਼ ਕਰੇ ਕੰਨਾਂ ਨਾਲ ਮੈਂ ਨਿੰਦਿਆ ਨੀ ਸੁਣੀਏ ਖਾਲਸੇ ਰਹਿਤ ਦਾ ਹਿੱਸਾ ਹੈ ਕਰਨ ਨਾ ਸੁਣੈ ਕਾਹੂ ਕੀ ਨਿੰਦਾ ਸਭ ਤੇ ਜਾਣੈ ਆਪਸ ਕੋ ਮੰਦਾ ਆਪਣੇ ਆਪ ਨੂੰ ਮਾੜਾ ਸਮਝ ਕੇ ਨਿਮਰਤਾ ਵਿੱਚ ਰਵੇ ਗੁਰ ਪ੍ਰਸਾਦ ਵਿਖਿਆ ਪਰ ਹਰੈ ਗੁਰੂ ਦੀ ਕਿਰਪਾ ਨਾਲ ਔਗਣਾਂ ਦਾ ਆਪਣਿਆਂ ਦਾ ਨਾਸ਼ ਕਰੇ ਗੁਰੂ ਦੀ ਕਿਰਪਾ ਤੋਂ ਬਿਨਾਂ ਹੋ ਨਹੀਂ ਸਕਦੇ ਇਹ ਖਾਲਸਾ ਰਹਿਤ ਹੈ ਗੁਰ ਪ੍ਰਸਾਦ ਵਿਖਿਆ ਪਰ ਹਰੈ ਮਨ ਕੀ ਵਾਸ਼ਨਾ ਮਨ ਤੇ ਟਰੈ ਜਿਹੜੇ ਮਨ ਵਿੱਚ ਮਾੜੇ ਵਿਚਾਰ ਆਉਂਦੇ ਉਹਨਾਂ ਨੂੰ ਮਨ ਚ ਹੀ ਦਬਾ ਲਏ ਇੰਦਰੀ ਜਿੱਤ ਪੰਚ ਦੋਖ ਤੇ ਰਹਿਤ ਨਾਨਕ ਕੋਟ ਮਦੈ ਕੋ ਐਸਾ ਅਪਰਸ ਕਰੋੜਾਂ ਚੋਂ ਕੋਈ ਐਸਾ ਮਨੁੱਖ ਆ ਇਹ ਖਾਲਸਾ ਰਹਿਤ ਆ ਇਹਦੀ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਦੇ ਆਣ ਕੇ ਇਹ ਰਹਿਤ ਸਾਡੀ ਸ਼ੁਰੂ ਹੋ ਜਾਂਦੀ ਹੈ ਜੇ ਅੰਮ੍ਰਿਤ ਪਾਨ ਕਰੀਏ ਭਾਵੇਂ ਨਾ ਕਰੀਏ ਰਹਿਤ ਉਦਨ ਤੋਂ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਮੱਥਾ ਟੇਕਣ ਦਾ ਮਤਲਬ ਹੀ ਇਹੋ ਹੀ ਹੈ ਨਮਸਕਾਰ ਕਰਨ ਦਾ ਮਤਲਬ ਹੀ ਇਹੋ ਹੀ ਹੈ ਗੁਰਮਤਿ ਅਨੁਸਾਰ ਮਹਾਰਾਜ ਸਤਿਗੁਰੂ ਨੇ ਕਿਹਾ ਕਹਿਣ ਲੱਗੇ ਤੁਧ ਨੂੰ ਨਿਵਣ ਤੇ ਜਿਹੜੇ ਵੱਖਰੀ ਵੱਖਰੀ ਜਗ੍ਹਾ ਤੇ ਨਿਵੜਦੇ ਆ ਉਹਨਾਂ ਦੀ ਤੇ ਗੱਲ ਹੀ ਕੀ ਕਹਿਣੀ ਹੋਈ ਇੱਕ ਸ਼ਾਇਰ ਨੇ ਬੜਾ ਸੋਹਣਾ ਕਿਹਾ ਉਹ ਕਹਿਣ ਲੱਗਾ ਜਿਸ ਦਰ ਪੇ ਸਰਨਾ ਝੁਕੇ ਉਸੇ ਦਰ ਨਹੀਂ ਕਹਤੇ ਹਰ ਦਰ ਪੇ ਜੋ ਝੁਕ ਜਾਏ ਉਸੇ ਸਰ ਨਹੀਂ ਕਹਤੇ ਜਦੋਂ ਮਹਾਰਾਜ ਨੂੰ ਮੱਥਾ ਟੇਕਿਆ ਭਾਈ ਲਹਿਣਾ ਜੀ ਨੇ ਉਦੋਂ ਉਹਨਾਂ ਦੀ ਜ਼ਿੰਦਗੀ ਚ ਇੱਕ ਇਨਕਲਾਬ ਆਇਆ ਗੁਰੂ ਕਿਰਪਾ ਕਰਿਓ ਸਾਡੀ ਜ਼ਿੰਦਗੀ ਚ ਵੀ ਆਵੇ ਦੇਵੀ ਦੇ ਪੁਜਾਰੀ ਸਨ ਵਰਤ ਰੱਖਦੇ ਸਨ ਦੇਵੀ ਦੇ ਜਗਰਾਤੇ ਕਰਦੇ ਸਨ ਹੋਰ ਬਹੁਤ ਕੁਛ ਸੀ ਪੂਰੇ ਹਿੰਦੂ ਧਰਮ ਦੇ ਕਰਮ ਕਾਂਡ ਕਰਦੇ ਸਨ ਜਿਸ ਘੜੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਚ ਆਪਣਾ ਸੀਸ ਰੱਖਿਆ ਨਾ ਜਿਸ ਵੇਲੇ ਤੇ ਇੰਨੀ ਗੱਲ ਕਹਿ ਦਿੱਤੀ ਮੈਂ ਅੱਜ ਤੋਂ ਬਾਅਦ ਤੁਹਾਡਾ ਹੋਇਆ ਚਰਨਾਂ ਵਿੱਚ ਸੀਸ ਰੱਖ ਕੇ ਜ਼ਿੰਦਗੀ ਦਾ ਜੋ ਵੀ ਪਹਿਲਾਂ ਧਾਰਮਿਕ ਕਰਮ ਕੀਤਾ ਸੀ ਸਾਰਾ ਛੱਡ ਦਿੱਤਾ ਦੁਕਾਨ ਨਹੀਂ ਛੱਡੀ ਪਰਿਵਾਰ ਨਹੀਂ ਛੱਡਿਆ ਰਿਸ਼ਤੇਦਾਰ ਨਹੀਂ ਛੱਡੇ ਖਿਆਲ ਕਰਨਾ ਅਸੀਂ ਕਿ ਸਾਰੇ ਛੱਡ ਦਿੱਤੇ ਨਹੀਂ ਛੱਡਿਆ ਕੀ ਭਾਈ ਲਹਿਣਾ ਜੀ ਨੇ ਆਪਣੇ ਮਨ ਦੀ ਮੱਤ ਛੱਡ ਦਿੱਤੀ ਉਚਾਰਨ ਕਰਿਓ ਸਤਨਾਮ ਸ੍ਰੀ ਵਾਹਿਗੁਰੂ ਵੀ ਹੁਣ ਮਹਾਰਾਜ ਜੋ ਤੁਸੀਂ ਕਹੋਗੇ ਮੈਂ ਉਹ ਕਰਾਂਗਾ ਮੱਥਾ ਟੇਕਣ ਦਾ ਮਤਲਬ ਇਹ ਹੈ ਮੈਂ ਹੈਰਾਨ ਹੋ ਜਾਣਾ ਰੋਜ਼ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਵਾਲੇ ਵੀ ਲਾਲ ਤੇ ਕਾਲੇ ਧਾਗੇ ਅਸੀਂ ਹੱਥਾਂ ਚ ਬੰਨੇ ਹੋਏ ਆ ਮਹਾਰਾਜ ਨੂੰ ਮੱਥਾ ਟੇਕਦੇ ਹੋਏ ਵੀ ਪੰਡਿਤ ਕੋਲ ਜਾ ਰਹੇ ਹਾਂ ਮਹਾਰਾਜ ਕੋਲ ਮੱਥਾ ਟੇਕਦੇ ਹੋਏ ਵੀ ਖੰਡੀਆਂ ਕੋਲ ਜਾ ਰਹੇ ਹਾਂ ਮਹਾਰਾਜ ਨੂੰ ਮੱਥਾ ਟੇਕਦੇ ਹੋਏ ਵੀ ਅਸੀਂ ਚੰਗੇ ਤੇ ਮਾੜੇ ਦਿਨਾਂ ਦੇ ਵਿਚਾਰ ਵਿੱਚ ਪਏ ਹੋਏ ਹਾਂ ਮਹਾਰਾਜ ਦੀ ਬਾਣੀ ਤੋਂ ਕੱਲ ਇੱਕ ਮੈਨੂੰ ਸਵਾਲ ਆਇਆ ਰੇਡੀਓ ਤੇ ਗਿਆਨੀ ਜੀ ਵੀ ਦਿਨ ਕਿਹੜਾ ਪਵਿੱਤਰ ਹੁੰਦਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਆ ਭਈ ਦਿਨ ਨਹੀਂ ਪਵਿੱਤਰ ਹੁੰਦਾ ਉਹ ਵੇਲਾ ਪਵਿੱਤਰ ਹੁੰਦਾ ਜਦੋਂ ਤੂੰ ਗੁਰੂ ਕੇ ਚਰਨਾਂ ਚ ਆਣ ਕੇ ਸੀਸ ਨਿਵਾਉਣਾ ਪਵਿੱਤਰ ਤੂੰ ਕਰਨਾ ਆ
ਪਹਿਲੋਂ ਕੋਈ ਦਿਨ ਪਵਿੱਤਰ ਨਹੀਂ ਹੈ। ਪਵਿੱਤਰ ਉਦੋਂ ਹੋਵੇਗਾ ਜਦੋਂ ਤੂੰ ਗੁਰੂ ਕੇ ਚਰਨਾਂ ਚ ਆਵੇਂਗਾ। ਉਚਾਰਨ ਕਰਿਓ ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਦੀ ਬਾਣੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਬਦ ਹੈ, ਮਹਾਰਾਜ ਕਹਿੰਦੇ ਧਨ ਸੋ ਵੇਲਾ ਜਿਤ ਦਰਸ਼ਨ ਕਰਨਾ, ਧਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ, ਹਉ ਬਲਿਹਾਰੀ ਸਤਿਗੁਰ ਚਰਨਾ, ਇਟ ਇਜ਼ ਨਾਟ ਅ ਪ੍ਰਾਈਸਲੈਸ, ਇਟ ਟਾਈਮ ਇਜ਼ ਨਾਟ ਅ ਪ੍ਰਾਈਸਲੈਸ, ਦ ਟਾਈਮ ਵਿਲ ਬਿਕਮ ਪ੍ਰਾਈਸਲੈਸ ਵੈਨ ਯੂ ਕਮ ਐਂਡ ਗੋ ਐਂਡ ਲਿਸਨ ਗੁਰੂਜ਼ ਟੀਚਿੰਗ ਇਨ ਯੂਅਰ ਲਾਈਫ। ਮਹਾਰਾਜ ਕਹਿੰਦੇ ਧਨ ਸੋ ਵੇਲਾ ਧਨ ਸੋ ਘੜੀ ਮੂਰਤ ਪਲ ਸਾਚਾ ਜਿਤ ਸੱਚੇ ਨਾਲ ਪਿਆਰ। ਜਿਹੜੀ ਘੜੀ ਤੁਸੀਂ ਵੀਰਵਾਰ ਮਾੜਾ ਮੰਨਿਆ ਜਾਂਦਾ, ਪੀਰਾਂ ਦਾ ਵਾਰ, ਆਮ ਤੌਰ ਤੇ ਸਾਡੇ ਚੱਲਦਾ ਬੁੱਧ ਕੰਮ ਸ਼ੁੱਧ, ਕਿਤੇ ਗੁਰੂ ਗ੍ਰੰਥ ਸਾਹਿਬ ਚ ਲਿਖਿਆ ਮਿਲਦਾ ਵੀ ਬੁੱਧ ਕੰਮ ਸ਼ੁੱਧ ਦੱਸੋ, ਕਿਉਂ ਕਹਿੰਦੇ ਹਾਂ ਅਸੀਂ? ਮਹਾਰਾਜ ਕਹਿੰਦੇ ਤੇਰਾ ਉਹ ਦਿਨ ਸਫਲ ਆ, ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ। ਭਾਈ ਲੈਣਾ ਜੀ ਨੇ ਨਮਸਕਾਰ ਕੀਤੀ ਨਾ, ਇਤਿਹਾਸ ਕਹਿੰਦਾ ਭਾਈ ਲੈਣਾ ਜੀ ਉਸ ਦਿਨ ਤੋਂ ਬਾਅਦ ਦੇਵੀ ਦੇ ਨਹੀਂ ਗਏ। ਉਚਾਰਨ ਕਰਿਓ ਸਤਨਾਮ ਸ੍ਰੀ ਵਾਹਿਗੁਰੂ। ਉਦਣ ਤੋਂ ਬਾਅਦ ਜਗਰਾਤੇ ਨਹੀਂ ਕੀਤੇ, ਉਦਣ ਤੋਂ ਬਾਅਦ ਦੇਵੀ ਦੇਵਤਿਆਂ ਦੀ ਪੂਜਾ ਨਹੀਂ ਕੀਤੀ। ਭਾਈ ਲੈਣਾ ਜੀ ਨੇ ਕੀਤਾ ਕੀ? ਮੈਂ ਅੰਮ੍ਰਿਤ ਵੱਲ ਤੁਹਾਨੂੰ ਲਿਆਂਦਾ ਨਹੀਂ ਹੈ, ਮੈਂ ਗੱਲ ਕਰ ਰਿਹਾ ਕਿੰਨੇ ਸਾਲ ਹੋ ਗਏ ਮੱਥਾ ਟੇਕਣ ਆਉਂਦਿਆਂ ਨੂੰ। ਮੱਥਾ ਟੇਕਣ ਭਾਈ ਲੈਣਾ ਜੀ ਵੀ ਆਏ ਨੇ, ਉਹ ਗੁਰੂ ਦੀ ਪਦਵੀ ਨੂੰ ਪਹੁੰਚ ਗਏ। ਖਿਮਾ ਕਰਨਾ, ਅਸੀਂ ਅਜੇ ਸਿੱਖ ਦੀ ਪਦਵੀ ਨੂੰ ਵੀ ਨਹੀਂ ਪਹੁੰਚੇ, ਕਾਰਨ ਤਾਂ ਕੋਈ ਹੈ ਨਾ। ਉਹ ਕਾਰਨ ਦੀ ਗੱਲ ਕਰਕੇ ਮੈਂ ਸਮਾਪਤੀ ਕਰ ਦੇਣੀ ਹੈ। ਭਾਈ ਲੈਣਾ ਜੀ ਨੇ ਇੱਕ ਕਰਮ ਕੀਤਾ, ਭਾਈ ਗੁਰਦਾਸ ਜੀ ਨੇ ਇੱਕ ਲਾਈਨ ਚ ਐਕਸਪਲੇਨ ਕੀਤਾ। ਭਾਈ ਗੁਰਦਾਸ ਜੀ ਸਿੱਖੀ ਦੇ ਮਹਾਨ ਫਿਲਾਸਫਰ, ਮੈਂ ਬੇਨਤੀ ਕਰਾਂਗਾ ਜਿਹੜੇ ਤੁਹਾਡੇ ਚ ਪੜ੍ਹੇ ਲਿਖੇ ਆ ਨਾ, ਕਿਤੇ ਛੋਟੇ ਛੋਟੇ ਉਹਨਾਂ ਦੇ ਥਾਟ। ਇੱਕ ਵਾਰੀ ਅਸੀਂ ਵਿਚਾਰ ਕੀਤੀ ਸੀ 5-6 ਸਾਲ ਪਹਿਲਾਂ ਵੀ ਜਿਸ ਤਰ੍ਹਾਂ ਐਡਸ ਲੱਗੀਆਂ ਹੁੰਦੀਆਂ ਨਾ, ਆਹ ਤੁਹਾਡੀ ਫਿਲਮ ਚੱਲਦੀ ਹੈ, ਇੱਥੇ ਕਿਤੇ ਭਾਈ ਗੁਰਦਾਸ ਜੀ ਦੀ ਵਾਰ ਚੱਲਦੀ ਹੋਵੇ, ਭਾਈ ਸਾਹਿਬ ਭਾਈ ਨੰਦ ਲਾਲ ਜੀ ਦੀ ਰਚਨਾ ਚੱਲਦੀ ਹੋਵੇ, ਕਿਉਂਕਿ ਸਾਨੂੰ ਇੱਥੋਂ ਦੇ ਸ਼ੇਕਸਪੀਅਰ ਦੇ ਹੋਰ ਦੂਜੇ ਤੀਜੇ, ਵਿਲੀਅਮ ਵਰਡਸਵਰਥ ਦੂਜੇ ਤੀਜੇ ਯਾਦ ਰਹੇ, ਅਸੀਂ ਭਾਈ ਗੁਰਦਾਸ ਜੀ ਨੂੰ ਭਾਈ ਨੰਦ ਲਾਲ ਜੀ ਨੂੰ ਭੁਲਾ ਹੀ ਦਿੱਤਾ। ਸਿੱਖਾਂ ਨੇ ਆਪਣੇ ਮੈਂ ਹੁਣ ਗੱਲ ਕਰੀਏ ਪ੍ਰੋਫੈਸਰ ਪੂਰਨ ਸਿੰਘ ਜੀ ਦੀ, ਕੱਲ ਵੱਖਰੀ ਵਿਸ਼ਾ ਹੋਰ ਪਾਸੇ ਤੁਰ ਪਿਆ, ਉਹਨਾਂ ਦੀ ਭਾਈ ਲੈਣਾ ਭਾਈ ਗੁਰਦਾਸ ਜੀ ਕਹਿੰਦੇ ਇੱਕ ਲਾਈਨ ਭਾਈ ਲੈਣਾ ਜੀ ਨੇ ਕਮਾਈ, ਇੱਕ ਲਾਈਨ। ਕਹਿੰਦੇ ਜਦੋਂ ਸਿੱਖ ਬਣੇ ਨਾ ਗੁਰੂ ਨਾਨਕ ਸਾਹਿਬ ਦੇ ਚਰਨ ਪਾਉ ਲਈ ਸੱਜੇ ਪੈਰ ਦਾ ਅੰਗੂਠਾ ਭਿਉਂ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਦਿੰਦੇ ਸਨ, ਉਹ ਸਿੱਖ ਬਣ ਜਾਂਦਾ ਸੀ। ਤੇ ਜਦੋਂ ਉਹ ਛਕਾਇਆ, ਜਦੋਂ ਛਕਿਆ ਫਿਰ ਕੀ ਕੀਤਾ? ਕਹਿੰਦੇ ਨਮਸਕਾਰ ਕੀਤੀ, ਅੱਜ ਤੋਂ ਬਾਅਦ ਕਹਿਣ ਲੱਗੇ ਕੋਈ ਹੋਰ ਜੋ ਮਰਜ਼ੀ ਕਹਿੰਦਾ ਰਿਹਾ, ਭਾਈ ਲਹਿਣਾ ਜੀ ਦੇ ਕੰਨ ਸਿਰਫ ਗੁਰੂ ਨਾਨਕ ਦੇ ਬਚਨਾਂ ਨੂੰ ਸੁਣਦੇ ਸਨ। ਉਚਾਰਨ ਕਰਿਓ ਸਤਨਾਮ ਸ੍ਰੀ ਵਾਹਿਗੁਰੂ। ਸਾਰੇ ਉੱਚੀ ਬੋਲਿਓ ਜੀ ਸਤਨਾਮ ਸ੍ਰੀ ਵਾਹਿਗੁਰੂ। ਭਾਈ ਸਾਹਿਬ ਕਹਿਣ ਲੱਗੇ ਭਲਿਆ ਤੂੰ ਸਿੱਖ ਬਣਨ ਦੀ ਇੱਛਾ ਰੱਖਦਾ, ਰੱਖਦਿਆਂ ਤੇ ਐਤਵਾਰ ਆਏ ਆ ਨਾ, ਗੁਰੂ ਕੋਲ ਨਹੀਂ ਹੁੰਦੇ ਤੇ ਫਿਰ ਕਿਤੇ ਹੋਰ ਹੋਣਾ ਸੀ। ਜੇ ਵਾਕਈ ਗੁਰੂ ਕੇ ਸਿੱਖ ਬਣਨ ਦੀ ਇੱਛਾ ਹੈ ਤਾਂ ਫਿਰ ਇੱਕ ਦੁੱਖ ਹੀ ਬਹੁਤ ਹੈ ਭਾਈ ਗੁਰਦਾਸ ਜੀ ਦੀ, ਜਿੱਥੋਂ ਜੀਵਨ ਸ਼ੁਰੂ ਹੁੰਦਾ ਸਿੱਖ ਦਾ। ਭਾਈ ਸਾਹਿਬ ਕਹਿੰਦੇ ਗੁਰਸਿੱਖੀ ਦਾ ਕਰਮ ਇਹ, ਗੁਰ ਫੁਰਮਾਏ ਗੁਰਸਿੱਖ ਕਰਨਾ। ਗੁਰੂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਾਰੇ ਇੱਕ ਵਾਰੀ ਉੱਚੀ ਆਵਾਜ਼ ਚ ਕਿਹੋ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ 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 ਜੀ। ਇੱਥੇ ਤਾਂ ਤੁਸੀਂ ਸਾਰੇ ਸਹਿਮਤ ਹੋ ਵੀ ਸਾਡਾ ਗੁਰੂ ਇੱਕ ਆ, ਸਾਰਿਆਂ ਦੇ ਜਿੰਨੇ ਬੈਠੇ ਆ, ਸਾਡੀਆਂ ਵਿਚਾਰਧਾਰਾ ਵੱਖਰੀਆਂ ਹੋ ਸਕਦੀਆਂ ਪਰ ਗੁਰੂ ਇੱਕ ਆ। ਉਹ ਕਾਰਨ ਇੱਕ ਆ ਵੀ ਅਸੀਂ ਗੁਰੂ ਦੀ ਸਿੱਖੀ ਨੂੰ ਅਜੇ ਲਿਆ ਨੀ। ਭਾਈ ਗੁਰਦਾਸ ਜੀ ਕਹਿੰਦੇ ਗੁਰ ਫੁਰਮਾਏ, ਜੋ ਸਤਿਗੁਰੂ ਦੀ ਬਾਣੀ ਕੀਰਤਨ ਦੇ ਰੂਪ ਵਿੱਚ, ਹੁਕਮਨਾਮੇ ਦੇ ਰੂਪ ਵਿੱਚ, ਸਹਿਜ ਪਾਠ ਦੇ ਰੂਪ ਵਿੱਚ, ਅਖੰਡ ਪਾਠ ਦੇ ਰੂਪ ਵਿੱਚ ਸਾਨੂੰ ਸੁਣਦੀ ਆ, ਗੁਰਬਾਣੀ ਪੜ੍ਹ ਕੇ ਨਿਤਨੇਮ ਕਰਕੇ ਜਿਹੜੀ ਸਾਨੂੰ ਸੁਣਦੀ ਆ, ਉਹਨੂੰ ਸਮਝਣਾ ਜ਼ਰੂਰੀ ਆ। ਵੀ ਜੇ ਮੈਂ ਕਿਸੇ ਕੋਲ ਰਸਤਾ ਪੁੱਛਾਂ ਤੇ ਮੈਨੂੰ ਰਸਤਾ ਸਮਝ ਨਾ ਆਵੇ, ਕੀ ਮੈਂ ਮੰਜ਼ਿਲ ਤੇ ਪਹੁੰਚ ਸਕਦਾ? ਨਹੀਂ ਪਹੁੰਚ ਸਕਦਾ ਨਾ। ਉਹਦੇ ਲਈ ਜੋ ਰਸਤਾ ਦੱਸ ਰਿਹਾ ਮੈਨੂੰ ਸਮਝਣਾ ਜ਼ਰੂਰੀ ਆ। ਇਸ ਕਰਕੇ ਸਭ ਤੋਂ ਪਹਿਲਾ ਕਰਮ ਹੈ ਗੁਰੂ ਦੇ ਹੁਕਮ ਨੂੰ ਸਮਝਣਾ, ਜਿਹੜਾ ਨਿਤਨੇਮ ਕਰਦੇ ਆ ਉਹਦੇ ਅਰਥ ਪੜ੍ਹਨੇ, ਆਪਣੇ ਆਪ ਨੂੰ ਪੁੱਛ ਕੇ ਦੇਖ ਲੈਣਾ। ਬਾਣੀ ਪੜ੍ਹਦੇ ਨੂੰ ਕਈ ਸਾਲ ਹੋ ਗਏ ਹੋਣਗੇ, ਸ਼ਾਇਦ ਸਾਨੂੰ ਜਪਜੀ ਸਾਹਿਬ ਦੀਆਂ ਪਹਿਲੀਆਂ 5 ਪੌੜੀਆਂ ਦੇ ਅਰਥ ਵੀ ਨਹੀਂ ਆਉਂਦੇ ਹੋਣਗੇ,
ਮੈਂ ਆਪਣੇ ਮਨ ਦੀ ਨਹੀਂ ਗੱਲ ਕਰਦਾ, ਇਹ ਸਾਡੀ ਸਾਰਿਆਂ ਦੀ ਕਮਜ਼ੋਰੀ ਆ। ਪੁੱਛ ਲਓ ਆਪਣੇ ਆਪ ਨੂੰ, ਗੁਰਮੁਖ ਨਾਦੰ, ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ, ਗੁਰ ਈਸ਼ਰ, ਗੁਰ ਗੋਰਖ ਬਰਮਾ, ਗੁਰ ਪਾਰਵਤੀ ਮਾਈ ਦੇ ਅਰਥ ਕੀ ਆ ਆਪਣੇ ਅੰਦਰੋਂ ਪੁੱਛ ਲੈਣਾ, ਕੀ ਮੈਨੂੰ ਆਉਂਦੇ ਆ ਜੇ ਨਹੀਂ ਆਉਂਦੇ। ਨਿਰਭਉ, ਨਿਰਵੈਰ, ਸਹਿ ਭੰਗ ਦੇ ਅਰਥ ਕੀ ਆ। ਇਸ ਕਰਕੇ ਨੀ ਮੈਂ ਕਹਿ ਰਿਹਾ ਮੈਨੂੰ ਆਉਂਦੇ ਆ, ਇਸ ਕਰਕੇ ਵੀ ਕਈ ਸਾਲ ਬਾਣੀ ਪੜ੍ਹਦਿਆਂ ਹੋ ਗਏ, ਸਾਨੂੰ ਰੱਬ ਜੀ ਦੇ ਹੁਕਮ ਦੀ ਸਮਝ ਨਹੀਂ ਆ ਰਹੀ ਹੈ, ਅਸੀਂ ਕੋਸ਼ਿਸ਼ ਨਹੀਂ ਕਰ ਰਹੇ ਹਾਂ। ਭਾਈ ਗੁਰਦਾਸ ਜੀ ਕਹਿਣ ਲੱਗੇ ਗੁਰ ਫੁਰਮਾਏ। ਤੁਸੀਂ ਦੇਖੋ ਭਾਈ ਲਹਿਣਾ ਜੀ ਦਾ ਜੀਵਨ, ਜਿੰਨਾ ਚਿਰ ਗੁਰੂ ਨਾਨਕ ਸਾਹਿਬ ਰਹੇ ਨੇ, ਤਕਰੀਬਨ 4 ਕੁ ਸਾਲ ਗੁਰੂ ਨਾਨਕ ਸਾਹਿਬ ਦੀ ਸੰਗਤ ਕੀਤੀ ਆ ਆਪਣੇ, ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਮਹਾਰਾਜ ਜੋਤੀ ਜੋਤ ਸਮਾਏ ਨੇ। ਇੱਕ ਵੀ ਵੇਲਾ ਐਸਾ ਇਤਿਹਾਸ ਵਿੱਚ ਨਹੀਂ ਕੋਟ ਹੋਇਆ ਭਾਈ ਗੁਰੂ ਨਾਨਕ ਸਾਹਿਬ ਨੇ ਹੁਕਮ ਕੀਤਾ ਹੋਵੇ ਤੇ ਭਾਈ ਲੈਣੇ ਨੇ ਨਾ ਕਮਾਇਆ ਹੋਵੇ। ਇੱਕ ਵੀ ਗੁਰੂ ਨਾਨਕ ਸਾਹਿਬ ਨੇ ਕਿਹਾ ਹੋਵੇ ਤੇ ਭਾਈ ਲੈਣੇ ਨੇ ਨਾ ਮੰਨਿਆ ਹੋਵੇ। ਜਦੋਂ ਉਹ 10ਵੇਂ ਜਾਮੇ ਚ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਭਾਈ ਲੈਣੇ ਦੇ ਰੂਪ ਚ ਸਿੱਖ ਖੜੇ ਨੇ, 10ਵੇਂ ਜਾਮੇ ਚ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਭਾਈ ਲੈਣਿਆਂ ਦੀ ਗਿਣਤੀ ਅੱਜ 80,000 ਹੋ ਗਈ ਹੈ। ਤੇ ਸਤਿਗੁਰੂ ਕਹਿਣ ਲੱਗੇ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਲੈਣਿਆ ਮੁਰਦਾ ਖਾ, ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ। 10ਵੇਂ ਜਾਮੇ ਚ ਕਹਿੰਦੇ ਆਓ ਵੀ ਆਪਣਾ ਸੀਸ ਦਿਓ, ਇਮਤਿਹਾਨ ਬਰਾਬਰ ਆ। ਮੈਂ ਪਿਛਲੀ ਵਾਰੀ ਵੀ ਬੇਨਤੀ ਕੀਤੀ ਸੀ, ਮਤਾ ਸੋਚਣਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੀਸ ਦੀ ਮੰਗ ਕੀਤੀ ਆ ਤੇ ਨਾ ਦਈਏ, ਗੁਰੂ ਨਾਨਕ ਨੇ ਕਿਹੜੀ ਕੀਤੀ ਆ। ਇਹ ਸ਼ਬਦ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਆ, ਜੋ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀ, ਜੈ ਸਿਰ ਦੀਜੈ ਕਾਣ ਨਾ ਕੀਜੈ। ਜਿਸ ਗੁਰੂ ਨੂੰ ਮੱਥਾ ਟੇਕਿਆ ਨਾ, ਅੰਮ੍ਰਿਤ ਵੇਲੇ ਜਾਗਣ ਦਾ ਇਸ ਸਤਿਗੁਰੂ ਦਾ ਹੁਕਮ ਹੈ, ਅੰਮ੍ਰਿਤ ਨਾਮ ਜਪਣ ਦਾ ਹੁਕਮ ਹੈ, ਅੰਮ੍ਰਿਤ ਨਿਤਨੇਮ ਕਰਨ ਦਾ ਹੁਕਮ ਹੈ। ਸਾਹਿਬ ਸਤਿਗੁਰੂ ਕਹਿਣ ਲੱਗੇ, ਜਿਸ ਨੂੰ ਦਇਆਲ ਹੋਵੇ ਮੇਰਾ ਸਵਾਮੀ, ਤਿਸ ਗੁਰਸਿੱਖ ਗੁਰ ਉਪਦੇਸ਼ ਨਾਵੈ, ਫਿਰ 5 ਪਿਆਰਿਆਂ ਦੇ ਨਾਲ ਉਹਨੂੰ ਗੁਰਮਤ ਰਹਿਣ ਦੀ ਦਾਤ ਮਿਲਦੀ ਹੈ। ਕਈ ਵਾਰ ਅਸੀਂ ਕਹਿੰਦੇ ਹਾਂ ਗੁਰੂ ਕਿਰਪਾ ਕਰੇਗਾ, ਨਹੀਂ ਪਿਆਰਿਓ, ਬਾਕੀ ਤੇ ਅਸੀਂ ਕਿਰਪਾ ਖੋ ਕੇ ਲੈ ਲੈਂਦੇ ਹਾਂ। ਇਹ ਕਿਉਂ ਨੀ ਲੈਂਦੇ? ਕਦੀ ਕਿਹਾ ਵੀ ਗੁਰੂ ਕੰਮ ਤੇ ਖੜੇਗਾ, ਚੱਲ ਜਾਂਗੇ, ਗੁਰੂ ਇਹ ਨੌਕਰੀ ਦੇਗਾ ਲੈ ਲਾਂਗੇ, ਗੁਰੂ ਆਹ ਕੰਮ ਕਰਾਏਗਾ, ਗੁਰੂ ਵਿਆਹ ਤੇ ਭੇਜੇਗਾ, ਚੱਲ ਜਾਂਗੇ, ਉਦੋਂ ਤੇ ਗੱਡੀਆਂ ਤੇ ਚੜ ਕੇ ਆ ਜਾਂਦੇ ਆ, ਉਦੋਂ ਤੇ ਤਿਆਰੀ ਕਰਕੇ ਅੰਮ੍ਰਿਤ ਛਕ ਦੀ ਵਾਰੀ ਢਿੱਲੇ ਹੋ ਕੇ ਕਹਿੰਦੇ ਆ ਵੀ ਗੁਰੂ ਕਰਾ ਲੇਗਾ। ਨਹੀਂ ਪਿਆਰਿਓ, ਉਹਦੇ ਲਈ ਗੁਰੂ ਦੇ ਚਰਨਾਂ ਚ ਅਰਦਾਸ ਜ਼ਰੂਰੀ ਆ। ਅਗਲੇ ਹਫ਼ਤੇ ਅੰਮ੍ਰਿਤ ਸੰਚਾਰ ਹੋ ਰਿਹਾ, ਮਹਾਰਾਜ ਕਹਿਣ ਲੱਗੇ ਜੇ ਤੂੰ ਮੇਰਾ ਪਿਆਰਾ ਸਿੱਖ ਬਣਨਾ, ਗੁਰੂ ਕੋਲੋਂ ਅਸੀਂ ਦਾਤਾਂ ਮੰਗਦੇ, ਮਰਜ਼ੀ ਦੀਆਂ ਚੀਜ਼ਾਂ ਮੰਗਦੇ, ਕਾਰ ਦੇ ਦਿਓ ਜੀ, ਕੋਠੀ ਦੇ ਦਿਓ ਜੀ, ਘਰ ਦੇ ਦਿਓ ਜੀ, ਅਹੁਦਾ ਦੇ ਦਿਓ, ਗੁਰੂ ਕਹਿੰਦਾ ਅੰਮ੍ਰਿਤ ਪਾਣ ਕਰਕੇ ਮੇਰਾ ਸਿੱਖ ਬਣ ਜਾ। ਅਸੀਂ ਕਹਿੰਦੇ ਉਹ ਨਹੀਂ ਬਣਨਾ, ਬਾਕੀ ਚੀਜ਼ਾਂ ਚਾਹੀਦੀਆਂ। ਅੰਮ੍ਰਿਤ ਛਕਣਾ ਹਰ ਸਿੱਖ ਮਾਈ ਭਾਈ ਲਈ ਜ਼ਰੂਰੀ ਹੈ। ਜਿਨ੍ਹਾਂ ਨੇ ਛਕਣਾ, ਕਿਰਪਾ ਕਰਕੇ ਆਪਣੇ ਨਾਮ ਗਿਆਨੀ ਸਿੰਘਾਂ ਪਾਸ ਜਾਂ ਕਮੇਟੀ ਪਾਸ ਨੋਟ ਕਰਾਓ। ਜਿਨ੍ਹਾਂ ਅਜੇ ਨਹੀਂ ਛਕਣਾ, ਉਹ ਅੰਮ੍ਰਿਤ ਵੇਲੇ ਜਾਗਣਾ, ਸਿਮਰਨ ਕਰਨਾ, ਨਿਤਨੇਮ ਕਰਨਾ, ਇਹ ਆਪਣੀ ਰੁਟੀਨ ਬਣਾਓ। ਇੱਕ ਦਿਨ ਆਵੇਗਾ ਜਦੋਂ ਅੰਦਰ ਕਵੇਗਾ ਮੈਂ ਗੁਰੂ ਕਾ ਸਿੱਖ ਬਣਨਾ, ਉਹ ਦਿਨ ਦੀ ਉਡੀਕ ਕਰਨੀ, ਅਰਦਾਸ ਕਰਦੇ ਰਹਿਣਾ, ਮਹਾਰਾਜ ਮੋਹੇ ਨਾ ਵਿਸਾਰੋ ਮੈਂ ਜਨ ਤੀਰਾ। ਉਹੀਆਂ ਗਲਤੀਆਂ ਨੂੰ ਖਿਮਾ ਕਰਦੇ ਹੋਏ ਸੰਗਤ, ਅਗਲੇ ਹਫ਼ਤੇ ਬੱਚਿਆਂ ਦਾ ਦਸਤਾਰ ਕੰਪੀਟੀਸ਼ਨ ਵੀ ਹੈ, 10 ਵਜੇ ਸ਼ੁਰੂ ਹੋਣਾ। ਜੇ 16 ਸਾਲ ਤੋਂ ਤੁਹਾਡੇ ਬੱਚੇ ਛੋਟੇ ਨੇ, ਦਸਤਾਰ ਸੋਹਣੇ ਸਜਾਉਂਦੇ ਨੇ, ਜੀ ਆਇਆਂ ਨੂੰ ਹੈ। ਪਰ ਜੇ ਨਹੀਂ ਸਜਾਉਂਦੇ ਮੈਂ ਕਹਾਂਗਾ ਤਾਂ ਵੀ ਲੈ ਕੇ ਆਓ, ਤਾਂ ਕਿ ਉਹ ਦੇਖਣ ਦਸਤਾਰਾਂ ਸੋਹਣੀਆਂ ਵੱਜਦੀਆਂ ਨੇ ਤੇ ਉਹਨਾਂ ਦੇ ਮਨ ਵਿੱਚ ਚਾਅ ਪੈਦਾ ਹੋਵੇ। 1 ਵਜੇ ਅਗਲੇ ਐਤਵਾਰ ਅੰਮ੍ਰਿਤ ਸੰਚਾਰ ਹੋਵੇਗਾ, ਆਪ ਜੀ ਨੇ ਹਾਜ਼ਰੀਆਂ ਭਰਨੀਆਂ। ਹੋਈਆਂ ਗਲਤੀਆਂ ਨੂੰ ਖਿਮਾ ਕਰਦੇ ਹੋ, ਸਾਰੇ ਗੱਜ ਕੇ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।